जस पंजाबी दे मुद्दा प्रोग्राम विच आप दी कचहरी विच आप दा प्रोग्राम लैके मैं गुरचरणजीत सिंह लांबा हाजिर हाँ। जनता दी खबर लए, जनता नू खबर दे, सब दी खबर लए, सब नू खबर दे। ये जो प्रोग्राम आप तक जो मौजूदा खबरां हन, जो मौजूदा मसले हन, उन्हां सारे मुद्दियां नू आप तक पहुँचाता है। अज दियां सुर्खियां दे विच कुछ खबरां बहुत अहम हैं जिहड़े अपने वहा दे नाल तुरियां जा रही हैं और समा आण दे उत्ते वो सारा अपने आप वो तय भी होएगा। पर जिहड़ी सब तो वड्डी खबर अज दी है वो है 1984 दे कतलेआम दी, सिख कतलेआम जिस दे विच इतनी वड्डी गिणती विच शरेआम नंगे चिट्टे दिन सरकारी शह दे उत्ते जिस तरह सिखां दा कतलेआम होया, कई कमीशन बैठे, कई कमेटियां बैठिया जिहदे विच बिरख भी बिरध हो गए, रुख भी सुक गए, वो अखां भी नम हो गईयां, पर वो इंसाफ हाले तक नहीं मिलिया। वो तुरदियां तुरदियां हुण इतने सालां दे बाद 1984 दे बाद हुण शायद एक आस की एक हल्की जी किरण जागी है, जदों सरकार वालों दोष तहत नामजद किए कुछ दोषियों नूं प्रोसीक्यूट करन दी इजाजत सरकार ने दित्ती है। पर ए इतने सालों के बाद जदों हर चीज़ गवाहियों के उत्ते निर्भर होंदी है, क्योंकि एक कोर्ट ऑफ लॉ है, कानून की अदालत है, गवाहियों के उत्ते कानून के उत्ते इसके फैसले होने हैं। सो इतने सालों के बाद कितों तक और किस तरह इंसाफ मिल सकेगा। पर इन्हां दे विच एक शख्सियत ऐसी है जिसने नितड़क हो के पूरी अपनी दीदा दलेरी दे नाल अपना फर्ज पछाणदिया होया सीनियर एडवोकेट सुप्रीम कोर्ट दे सरदार HS फूलका ने जो रोल अदा किया है वो इतिहास के वर्किया दे विच सुनहरी अखरां च लिखा जाएगा। आम तौर दे उत्ते बहुत औखा हुंदा है सच कहना, सच सुनाना, सच सुनना होर भी औखा हुंदा है, पर ये गल शरेआम परे बाजार कह देनी बहुत ही औखी है। वो दूसरी जो दलेरी दिखाई है वो है सरदार तरलोचन सिंह मैंबर ऑफ पार्लियामेंट ने, जिस खुल दिली दे नाल, जिस स्पष्ट वादिता दे नाल पार्लियामेंट दे विच सरदार तरलोचन सिंह ने वो सारे हालात नू बयान किया कि किस तरीके दे नाल तीन दिन तक लगातार कतलेआम हुंदा रहा। दिल्ली दे विच 1,00,000 फौजी सन पर उन्हां नू कोई आदेश नहीं दिता गया, इत्थों तक कि एयर चीफ मार्शल अर्जन सिंह भी अपने नाल साथियों नू लै के जदों कई वख-वख मिनिस्टर्स तक गए, वख-वख उच्च अधिकारियों नू मिले तां उन्हां सारियां दा यही जवाब सी, असी श्रीमती इंदिरा गांधी दे अंतम संस्कार दे विच रुझे हुए हाँ, साढ़े कोल समा नहीं है। तीन दिन के बाद जदों फौज भी बुलाई गई तो वह दिल्ली हाला राजपुताना रै सेंटर राजरिफ होर भी कई 1,00,000 तो वध फौज की टुकड़ी उत्थे मौजूद सी, पर किसी नूं भी तकलीफ ना दित्ती गई, मेरठ तो फौज मंगाई गई। और जिहड़ा अहम सवाल पार्लीमेंट दे विच सरदार तरलोचन सिंह ने पुछिया मैंबर पार्लीमेंट नूं सरकार नूं मुखातब हो के, जो उन्होंने एक सवाल बड़ा तिखा पुछिया कि की फौज की गोली नाल, पुलिस की गोली नाल एक भी दंगाकारी, एक भी जिस कातल नूं किसी नूं कोई जरफ तक आई, किसी नूं कोई जोख पहुंची, किसी का कोई कतल होया, जवाब ना विच सी। सज्जन कुमार दे केस एक टेस्ट केस है, जिन्हां दे सज्जन कुमार दे उत्ते पहला तां इजाजत नहीं सी सरकार वल्लों, इन्हां दे उत्ते केस लमकदा आ रहा सी, अखीर दे विच इन्हां नूं प्रोसीक्यूट करन दी इजाजत दित्ती गई। बीबी हरसिमरत कौर बादल ने भी जिस दलेरी दे नाल इस केस नूं चुकिया वह भी एक तीसरा नाम इस कड़ी दे विच जोड़िया जा सकता है। सरकार वल्लों इजाजत मिलण दे बाद
जदों दिल्ली हाई कोर्ट दे विच 35 केस एक नाल पेश होए तां उस दे विच जिहड़े विक्टिम सन, जिहड़े मुक्त भोगी सन, जिन्हां दे उत्ते जुल्म होया सी, उन्हां परिवारां वालियां ने भी अपनी अर्जी दित्ती कि उन्हां दी भी गल भी सुनी जाए। बड़ी हासोहीणी जी हालत होई। सज्जन कुमार, इस सज्जन वालों हाई कोर्ट नूं इह राय दित्ती गई, इह दलील दित्ती गई कि इन्हां दी गल सुनन दी तुहानूं लोड़ नहीं, क्योंकि सरकार दा काम है किसी नूं प्रोसीक्यूट करना, सरकार दा काम है किसी दी हिफाजत करनी, सरकार दा काम है कानून दी राखी करनी। सरकार अपना फर्ज पूरा कर रही है। सरकार अगर मेरे ते प्रोसीक्यूशन कर रही है, सरकार अगर मेरे ते मुकदमा चला रही है, तो इन्हां लोकां दी गल सुनन दी लोड़ नहीं। जेकर इन्हां दी गल सुनी जाएगी तां कन्फ्यूजन पैदा होएगा, असमंजस दी हालत पैदा होएगी। दिल्ली हाई कोर्ट ने हल्की जी चाड़ पांदिआं सज्जन कुमार नूं कहा, बी एश्योर्ड वी विल नॉट बी कन्फ्यूज्ड, वी विल हीयर दैम। सो उस दे बारे असी कोशिश करांगे इस सारे मुकदमे दे विच, जिस तरीके दे नाल दलेरी दे नाल सरदार एच एस फूलका ने वो केस लड़िया। कोई उन्हां दे पिछे वड्डी संस्था नहीं सी, पर आम लोकां दा सहयोग या अपना कौमी फर्ज समझ के एक नागरिक दे तौर दे उत्ते एक सीनियर एडवोकेट हुंदियां होया, उस पेशे दी महत्ता नूं समझदियां होया, उस नूं नज़ाकत नूं समझदियां होया, वो जिहड़ा उन्हां ने फर्ज अदा किया। असी कोशिश करांगे सरदार एच एस फूलका नूं असी नाल लईए। ये तां एक वड्डा मुद्दा सी जिस दे उत्ते असी सरदार फूलका नाल कोशिश करांगे गल करन दी। इस तों इलावा होर खबरां हन जिन्हां दे बारे छोटियां तां नहीं कहियां जा सकदियां, पर जिस तरह किसी ने कहा सी, सत सईयां के दोहरे अर नाविक के तीर, देखन में छोटन लगे घाव करे गंभीर। नाविक दे तीर जिहड़े नदियां दे विच मछलियां फड़दे हन, मच्छियां फड़दे हन, उन्हां दा तीर बड़ा छोटा जिहा हुंदा है, 2-4 इंच दा हुंदा है, पर जदों तीर जा के किसी नूं फड़दा है तां उस नूं पूरी तरह काबू कर लैंदा है। इत्थों तक कि कई वार मगरमच्छ भी उस दे विच काबू आ जांदे हन। सो इस करके कहा, सत सईयां के दोहरे अर नाविक के तीर, देखन में छोटन लगे घाव करे गंभीर। कौमी तरातल दे उत्ते, कौमी पद्धर दे उत्ते जो वड्डी खबर है वो है नानकशाही कैलेंडर दे उत्ते जो अकाल तख्त साहब तो वो लागू कर दिता गया है, और उस दे बारे वक् वक् संस्थावां तो वक् वक् हलकियां तो वो जो अपने अपने विचार अकाल तख्त साहब दे उत्ते जा रहे हैं, पर यह भी एक वड्डी खबर बनन दे आसार हैं। दूसरा, तीसरी जो एक बहुत वड्डी और एक मुढ़ली खबर है, मलेशिया दे विच्चों एक छोटी जी खबर आई है। मलेशिया दे विच कुछ मुसलमान संस्थावां ने अदालत दे विच एक मुकदमा दर्ज किया कि अल्लाह लफ्ज ए इस्लाम लई मुतबरक है, पवित्र है, और साडा इस ते इजारा है, साडा इस ते हक है। किसी दूसरे नूं, खास करके ईसाइयां बारे सी, कि उन्हां नूं अल्लाह लफ्ज वरतण दी आग्या नहीं होनी चाहिए। उत्थे दी अदालत ने उन्हां दी ए दलील सुनी, विचारी, दलीलां सुनियां, और उन्हां दी ए मंग रद्द कर दित्ती, उन्हां दा मुकदमा रद्द हो गया। पर जिहड़ी हुण गंभीर खबर है वो ये है कि उत्थों दी सरकार ने अदालत दे उस फैसले दे खिलाफ अपील करन दी अपील करन दा मन बनाया है। हालांकि साढ़े ते इस दा कोई डायरैक्ट असर नहीं पैंदा, क्योंकि सिख उस दे विच तिर नहीं सन, पर इस दा असर जरूर पवेगा, क्योंकि गुरु साहब ने जिन्हां ने सारी मानव जाति नूं, जिन्हां ने सारी मानवता दे लई जो पैगाम दिता, जिहड़ा गुरु साहब ने संदेश दिता, उन्हां दा यही सी
कहो नानक गुर खोए परम एको अल्लोह पार ब्रह्म। गुरबाणी दा आदेश सी अव्वल अल्लह नूर पाया कुदरत के सब बंदे एक नूर ते सब जग उपजिया। ए लफ़ज़ सी गुरु कलगीधर पिता ने भी यही कहा, देहोरा मसीत सोई पूजाओ निमाज होही अलो अभेक सोही। उत्थे भी अल्लाह लफ्ज़ बड़ी वारी आया। सो जेकर सरकार दी ओ अपील प्रवान हो जाती है तां एक बहुत गंभीर चुनौती एक नवा मसला जिहड़ा अंतरराष्ट्री पद्धर ते कदी असी अपनी पछाण लई लड़ रहे हाँ, कदी अपनी दस्तार लई लड़ रहे हाँ, कदी कृपान लई लड़ रहे हाँ, ते ए भी हो जाएगा कि असी गुरबाणी दे विच की अल्लाह लफ़ज़ बोल सकते हाँ कि नहीं बोल सकते। अला यार खां जोगी रहमानी ने कहा सी, नारा श्री अकाल का मस्जिद में गजा दे, वाहिगुरु की फतेह तू मंदिर में गजा दे। सो ये सारियां नू नाल लैके तुरन वाला एक ऐसा धर्म सी जिहड़े दूजियां लई अपने सब कुछ वार भी दिंदा सी। पर हुण इस मुकदमे दे बाद, मलेशिया दे इस केस दे बाद, एक बहुत गंभीर चुनौती जो है वो साडे सामने आ जाएगी। और श्रोमणी गुरुद्वारा प्रबंधक कमेटी का यह फर्ज है कि उन्होंने इस बारे गंभीर चिंतन करने की लोड़ है और वक् वक् संस्थावां नू बल्कि मुस्लिम अदारियां नू नाल लैके, क्योंकि जो तलकात रहे हैं इत्थों दे मुस्लिम अदारे उस गल नू पली पांत समझते हैं कि सिखां दे नाल उन्हां दे किवें तलक रहे हैं, किस तरह गुरु साहब ने उन्हां दे लई मसीतां तामीर कराईआं बनवाइया जिहड़ी अज भी गुरु की मसीत दे नाम नाल वो जानी जाती है। इस तो अलावा अगली जिहड़ी वड्डी सुरखी है वो सुरखी है रुचिका केस दे विच राठौड़, DGP राठौड़ दे मैडल, पुलिस मैडल जो बहादरी दे तमगे हैं वो वापस लै ले गए हैं। तो उस दे उत्ते रूपन देओल बजाज जो कि सीनियर IAS अफसर सी, जिन्हां दे नाल KPS गिल दी जो छेड़छाड़ दा मामला सी उन्हां नूं प्रोसीक्यूशन होई सी, उन्हां दा मैडल लैण दी भी मंग रूपन देओल बजाज ने कीती और हुण उस तो बाद सरदारनी खालड़ा ने भी यही मंग कीती। सो ये सारे मसले अते होर छोटे छोटे मुद्दे असी लै के आप तक हाज़र होवांगे, फिर असी आप दे विचार भी इस प्रोग्राम विच लवांगे। सो जिवें रियाड़ साहब कहिंदे हन, ये मुद्दा अपने बहाव विच उसे तरह चलता रहेगा। एक ब्रेक। Are you suffering from chronic back pain where surgery is the only option? At Accident and Injury Recovery Clinic, Dr. Jagjit Sahota does have an alternative method, which is spinal decompression therapy. No drugs, no injections, no surgery. We are getting incredible 80 to 86% success rate in our clinic. We also treat severe spinal problems, everyday aches and pains. Call now for a free consultation. This accommodation is available through the clinic nationwide. No matter where you are in the country with a serious back problem, this phone call will save you from surgery. Call now. This accommodation is available through the clinic nationwide. No matter where you are in the country, this phone call will save you from surgery. Call now 209-663-9088. Is tanav pure jeevan vich kinniyan bimariyan ne ki kariye? Ghabran di koi gal nahi. Homeopathy bina kise nuksan ate side effect to ilaaj kardi hai. Homeopathy Dr. Pal nu pichle 20 saalan da antarrashtri tajruba hai. ज्यादातर इलाज तुसी घर बैठे हो फोन ते गल करके कर सकते हो। हुने डॉक्टर पाल नू कॉल करो 1-888-863-7725। साड़ी कंपनी बंद हो गई। की गल है डैड? Why are you home? Your dad just lost his job. My books, my tuition. It's the collection agency. Hello. Everything will be taken care of. GTA will be in touch with you. Case GTA de kol hai. Theek hai. Break de baad Jas Punjabi de mudda program vich darshakan da nigga swagat hai. Aap सबनों जिमें दसिया है
कि अज का यह विशेष मुद्दा प्रोग्राम जिस विच 1984 दे सिख कतलेआम जिसनों आम तौर दे उत्ते कई बार दंगे भी कह दिता जांदा है, यह दंगा नहीं सी, यह तां ओ कतलेआम सी, पर एक ऐसा कतलेआम सी उन्हां लोकां ने अपने शरीरां दे उत्ते हंडाया जिन्हां ने 1947 दी ओ हिजरत वेखी सी। 1947 दी देश दी वंड दे बाद जदों ओ बॉर्डर क्रॉस करके दिल्ली दे विच जदों कदम रख लिया ਤਾਂ ਬਜ਼ੁਰਗ ਦੱਸਿਆ ਕਰਦੇ ਸਨ ਕਿ ਉਸ ਵੇਲੇ ਉਹਨਾਂ ਨੂੰ ਲੱਗਾ ਕਿ ਬਾਰਡਰ ਹੁਣ ਕ੍ਰਾਸ ਹੋ ਗਿਆ ਹੈ, ਹੁਣ ਅਸੀਂ ਸੇਫ ਹਾਂ, ਹੁਣ ਅਸੀਂ ਬਿਲਕੁਲ ਅਮਨੋ ਅਮਾਨ ਵਿੱਚ ਰਹਿ ਸਕਾਂਗੇ। ਪਰ 1984 ਦਾ ਉਹ 1947 ਤੋਂ ਵੀ ਭਿਆਨਕ ਦਾ ਕਾਂਡ ਹੈ ਜਿਸ ਦੇ ਬਾਅਦ ਅਜੇ ਤੱਕ ਵੀ ਉਹ ਸਥਿਤੀ ਹੈ ਜਿਹੜੀ ਤਿਲ ਤਿਲ ਕਰਕੇ ਉਹਨਾਂ ਨੂੰ ਉਸ ਦੇ ਘੁੱਟਣ ਵਿੱਚ ਮਰਨਾ ਪੈਂਦਾ ਹੈ। ਔਰ ਇਸ ਸਾਰੇ ਦੇ ਵਿੱਚ ਜਿਵੇਂ ਦੱਸਿਆ ਹੈ ਸਰਦਾਰ HS ਫੂਲਕਾ ਸੀਨੀਅਰ ਐਡਵੋਕੇਟ ਦਾ ਰੋਲ ਜਿਹੜਾ एक लीजेंडरी रोल है जिहड़ा उन्होंने वो रोल अदा किया जिसका कोई सानी नहीं है, जिसकी कोई दलेरी नहीं है, जिस उन्होंने दलेरी की कोई होर मिसाल नहीं मिलती। साड़ी खुशकिस्मती है साढ़े नाल सरदार HS फूलका हैं। फूलका साहब जी आयां नूं सत श्री अकाल, तुहाडा बहुत बहुत स्वागत है। नमस्कार, सत श्री अकाल, और मेरे वालों तुहाडे सारे व्यूअर्स नूं भी सत श्री अकाल। जी जी, फुलका साहब तुसी तां मैं तां ये कह सकदा कि तुसी खुद इस दे मुक्त भोगी हो कि ब्रीफली जे पहला तो 1984 दे विच सरकार सी, फौज सी, केंद्र सी जिहड़ी साढ़े ते हकूमत करदी है, हकूमत दा हाकम दा कम है सब तो पहला अपने सबजैक्ट्स नूं उहनां नूं इंसाफ दवाना, उहनां दी प्रोटैक्शन करनी, उहनां दी हिफाजत करनी। पर ये जो कांड शरेआम और इतनी सभ्य समाज दे विच हो जाना, पहली गल तां की तुहानू इसका कोई होर लगता है किसी होर जगह दे उत्ते इस तरह का कोई वाकया वापरिया होए तुहाडी नज़र, तुहाडे इतिहास, तुहाडी याद दे विच? देखो अगर आपां इहनूं तीजे घल्लूघारे दा नाम दिंदे आ जी, तो अगर देखा जाए तो कोई सिखा ने पहली बारी तो है नहीं कि घल्लूघारा फेस किया जी, सादा पहला घल्लूघारा, दूजा घल्लूघारा जी। और जेकर देखा जाए इन्हां घल्लूघारियां विच जां जेकर आपां कदे नाजीज दा भी कहिंदे आ, नाजीज दे नाल ने जो किया जी, ज्यूस नाल, ओह भी ते होर जिथे जिथे भी तुसीं मैसेकर सोए ने दुनिया दे विच जी, ओह सब दा नाम लिओ, उहदे ते इहदे विच इक बहुत वड्डा डिफरेंस है जी। ओह डिफरेंस इह है कि जिवें ਸਾਡੇ ਘੱਲੂਘਾਰੇ ਵਿੱਚ ਵੀ ਉਦੋਂ ਹੁਕਮਰਾਨਾਂ ਨੇ ਜੀ ਇਹ ਮਤਲਬ ਕਿ ਇਹ ਡਿਕਲੇਅਰ ਕੀਤਾ ਹੋਇਆ ਸੀ ਕਿ ਅਸੀਂ ਤੁਹਾਨੂੰ ਮਾਰਨ ਆ ਰਹੇ ਹਾਂ, ਹਾਂਜੀ, ਜੇ ਤੁਹਾਡੇ ਕੋਲੋਂ ਬਚਿਆ ਜਾਂਦਾ ਤਾਂ ਬਚਿਓ, ਹਾਂਜੀ, ਔਰ ਓਪਨਲੀ ਡਿਕਲੇਅਰ ਸੀ ਔਰ ਪਤਾ ਸੀ। ਪਰ ਇੱਥੇ ਜੋ ਹੋਇਆ ਨਾ 84 ਵਿੱਚ ਜੀ, ਉਦੋਂ ਇਹ ਕਿਹਾ ਕਿ ਅਸੀਂ ਤੁਹਾਨੂੰ ਬਚਾਉਣ ਲਈ ਆ ਰਹੇ ਹਾਂ, ਹਾਂਜੀ, ਤੁਹਾਨੂੰ ਬਚਾਵਾਂਗੇ, ਔਰ ਇਹ ਕਹਿ ਕੇ ਉਹਨਾਂ ਤੋਂ ਵੀ ਉਹਨਾਂ ਦੇ ਹਥਿਆਰ ਤੱਕ ਲੈ ਲਏ, ਔਰ ਉਦੋਂ ਬਾਅਦ ਧੋਖੇ ਨਾਲ ਮਾਰਿਆ ਗਿਆ ਜੀ। ਯਾਨੀ ਕਹਿ ਲਿਆ ਜਾਏ ਭੇਡ ਦੀ ਸ਼ੇਪ ਵਿੱਚ, ਭੇਡ ਦੀ ਖਲ ਥੱਲੇ ਭੇੜੀਏ ਆਏ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਅੱਛਾ, ਜਗ੍ਹਾ ਜਗ੍ਹਾ ਤੇ ਤੁਸੀਂ ਇਹ ਇੰਸੀਡੈਂਟ ਹੋਏ ਨੇ ਜੀ, ਜਿੱਥੇ ਸਿੱਖਾਂ ਨੇ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਪੁਲਿਸ ਪਹੁੰਚੀ ਆ ਵੱਡੀ ਗਿਣਤੀ ਚ, ਔਰ ਪੁਲਿਸ ਨੇ ਕਿਹਾ ਕਿ ਜੀ ਤੁਹਾਨੂੰ ਅਸੀਂ ਡਿਫੈਂਡ ਕਰਾਂਗੇ, ਆਪਣੇ ਹਥਿਆਰ ਦੇ ਦਿਓ। ਉਹਨਾਂ ਨੇ ਹਥਿਆਰ ਲੈ ਰਹੇ, ਹਥਿਆਰ ਲੈ ਕੇ ਉਸ ਤੋਂ ਬਾਅਦ ਉੱਥੇ ਮੌਬ ਨੂੰ ਇਸ਼ਾਰਾ ਕਰਕੇ ਬਣਵਾਇਆ। ਤੁਸੀਂ ਉਹ ਮੇਰੀ ਜਿਹੜੀ ਕਿਤਾਬ ਆ ਵੈਨੇ ਟ੍ਰੀ ਸ਼ੁਕਰੇਲੀ ਜਿਸੇ ਪੰਜਾਬੀ ਤਰਜਮਾ ਦਰਖਤ ਨੇ ਬਹੁਤ ਕਮਾਲ ਦੀ ਡਾਕੂਮੈਂਟ ਹੈ ਜੀ, ਉਸ ਦੇ ਵਿੱਚ ਇਹ ਜਿਹੜੇ ਇੰਸੀਡੈਂਟਸ ਨੇ ਸਪੈਸਿਫਿਕ ਇੰਸੀਡੈਂਟਸ ਦਿੱਤੇ ਹੋਏ ਨੇ ਜੀ, ਜਿਹੜੇ ਕਿ ਨਾ ਕਿ ਸਿਰਫ ਵਿਕਟਿਮਸ ਨੇ ਕਿਹਾ ਹੋਇਆ, ਔਰ ਇਹ ਪੁਲਿਸ ਰਿਕਾਰਡ ਤੋਂ ਸ਼ੋ ਹੋ ਰਹੇ ਜੀ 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 ਜੀ, ਓਫੀਸ਼ੀਅਲ ਰਿਕਾਰਡ ਤੋਂ ਇਹ ਸ਼ੋ ਹੋ ਰਿਹਾ ਕਿ ਇਹਨਾਂ ਨੇ ਇਸ ਤਰ੍ਹਾਂ ਜੋ ਕੀਤਾ, ਤਰਲੋਕਪੁਰੀ ਕੀਤਾ, ਕਲਿਆਣਪੁਰੀ ਕੀਤਾ ਜੀ, ਪਟੇਲ ਨਗਰ ਥਰੂਆਊਟ ਦਿੱਲੀ, ਬਲਕਿ ਇਸ ਤਰ੍ਹਾਂ ਦੇ ਵਾਕਿਆ ਹੋਏ ਨੇ ਜੀ। ਮੈਂ ਫੁਲਕਾ ਸਾਹਿਬ ਜਿਵੇਂ ਘੱਲੂਘਾਰਿਆਂ ਦੀ ਗੱਲ ਸੀ ਤੇ ਘੱਲੂਘਾਰਿਆਂ ਦੇ ਵਿੱਚ ਤਾਂ ਆਹਮੋ ਸਾਹਮਣੇ ਲੜਾਈ ਸੀ, ਹਥਿਆਰਬੰਦ ਸਨ, ਠੀਕ ਹੈ ਭਾਵੇਂ ਜਿਸ ਤਰ੍ਹਾਂ ਦੀ ਵੀ ਹੋਈ, ਪਰ ਉਸ ਤੋਂ ਪਹਿਲਾਂ ਜਿਵੇਂ ਬਹਾਦਰ ਸ਼ਾਹ ਦੇ ਵੇਲੇ ਹੁਕਮ ਜਾਰੀ ਹੋਏ ਸਨ, ਨਾਨਕ ਪ੍ਰਸਤਾ ਰਾ ਹਰ ਕੁਜਾ ਕਬਿਆ ਬੰਦ ਬਾ ਕਤਲ ਰਸਾਨੰਦ, ਜਿੱਥੇ ਵੀ ਨਾਨਕ ਪ੍ਰਸਤ ਨਜ਼ਰ ਆ ਜਾਏ ਉਹਨੂੰ ਕਤਲ ਕਰ ਦਿੱਤਾ ਜਾਏ,
या जिवें गुरु नानक साहब दे वेले शरेआम जनता दा कतलेआम होया जिस दे बारे गुरु साहब नूं कहना पिया जे सकता सकते को मारे तामन रोस ना होई। इह तां उस तरह दा कल्लूकारा सी जिवें बाबर ने किया या जिवें बहादुर शाह दे वेले होया या जिस तरह नादर शाह ने दिल्ली दे विच तीन दिन कतलेआम किया। ਇਹ ਤਾਂ ਉਸ ਤਰ੍ਹਾਂ ਦਾ ਸੀ, ਇਹ ਦੋ ਘੱਲੂਕਾਰਿਆਂ ਨਾਲ ਤੇ ਇਹਦਾ ਮੁਕਾਬਲਾ ਕੀਤਾ ਹੀ ਨਹੀਂ ਜਾ ਸਕਦਾ। ਦੇ ਪਰ ਇਹਦਾ ਮੁਕਾਬਲਾ ਤੁਸੀਂ ਰਬਾ ਸਾਹਿਬ ਉਹੀ ਕਹਿ ਰਹੇ, ਤੁਸੀਂ ਦੂਜਿਆਂ ਨਾਲ ਵੀ ਨਹੀਂ ਕਰ ਸਕਦੇ ਕਿਉਂਕਿ ਕਹਿਣ ਨਾਲ ਦੁਸ਼ਮਣ ਆਇਆ ਸੀ। ਜੀ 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 ਬਿਲਕੁਲ ਬਿਲਕੁਲ, ਬਾਬਰ ਜੋ ਹਮਲਾਵਰ ਦੁਸ਼ਮਣ ਆਇਆ ਸੀ। ਹਾਂਜੀ। ਅੱਛਾ, ਦੂਜੀ ਗੱਲ ਜਦੋਂ ਬਹਾਦਰ ਸ਼ਾਹ ਨੇ ਕੀਤਾ, ਹੁਕਮਰਾਨਾਂ ਨੇ ਐਲਾਨ ਕੀਤਾ ਕਿ ਅਸੀਂ ਮਰ ਰਹੇ ਹਾਂ, ਅਸੀਂ ਇਹਨਾਂ ਨੂੰ ਮਾਰੋ। ਹਾਂਜੀ। ਔਰ ਉਹਦੇ ਵਿੱਚ ਜਦੋਂ ਫੌਜਾਂ ਉਹਨਾਂ ਦੀਆਂ ਮਾਰਨ ਆਈਆਂ ਤੇ ਜਿੱਥੇ ਇੱਥੇ ਸਿੰਘ ਸੀਗੇ ਰੜਦੇ ਰੜਦੇ ਸ਼ਹੀਦ ਹੋਏ ਆ। ਹਾਂਜੀ ਬਿਲਕੁਲ। ਤੁਸੀਂ ਕਰਕੇ ਮੈਂ ਕਹਿ ਰਿਹਾ ਉਹਦੇ ਨਾਲ ਵੀ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ। ਬਿਲਕੁਲ। ਇੱਥੇ ਤਾਂ ਬਿਲਕੁਲ ਧੋਖੇ ਨਾਲ। ਰੋਕਪੁਰੀ ਦਾ ਵਾਕਿਆ ਉਹਦੇ ਵਿੱਚ ਦਿੱਤਾ, ਕਲਿਆਣਪੁਰੀ ਦਾ ਵਾਕਿਆ ਉਹਦੇ ਵਿੱਚ ਦਿੱਤਾ ਹੋਇਆ ਹੈ। ਜੀ। ਤੇ ਕਿ ਵਰਸ ਮਜੈਕਰ ਨੇ ਉਹ ਜਾ ਕੇ ਪਹਿਲਾਂ ਤੁਸੀਂ ਮਤਲਬ ਕਿ ਜਾ ਕੇ ਉਹਨਾਂ ਨੂੰ ਪੂਰਾ ਅਸ਼ਿਓਰੈਂਸ ਦਿਓ ਕਿ ਜੀ ਅਸੀਂ ਤੁਹਾਨੂੰ ਬਚਾਵਾਂਗੇ, ਤੁਹਾਨੂੰ ਬਚਾਉਣ ਲਈ ਇੱਥੇ ਖੜੇ ਹਾਂ। ਹਾਂਜੀ ਹਾਂਜੀ। ਪਰ ਐਕਚੁਅਲ ਤੁਸੀਂ ਮਰਵਾਉਣ ਲਈ ਖੜੇ ਹੋ। ਬਿਲਕੁਲ। ਤਾਂ ਰਾਈਟ ਆਫ ਜੋ ਮੈਂ ਆਪਣੇ ਕਈ ਆਰਟੀਕਲ ਦੇ ਵਿੱਚ ਲਿਖਿਆ ਕਿ ਰਾਈਟ ਆਫ ਸੈਲਫ ਡਿਫੈਂਸ ਵਾਸ ਆਲਸੋ ਟੇਕਨ ਅਵੇ। ਹਾਂਜੀ ਹਾਂਜੀ। ਕਿ ਤੁਸੀਂ ਆਪਣੇ ਆਪ ਨੂੰ ਡਿਫੈਂਡ ਵੀ ਨਹੀਂ ਕਰ ਸਕਦੇ, ਉਹ ਵੀ ਤੁਹਾਡਾ ਰਾਈਟ ਨਹੀਂ ਰਿਹਾ। ਹਾਂਜੀ। ਪ੍ਰੋਟੈਕਸ਼ਨ ਦੀ ਤਾਂ ਗੱਲ ਹੀ ਛੱਡੋ। ਜੀ ਜੀ ਜੀ। ਤੇ ਇਹਦੇ ਚ ਫੁਲਕਾ ਸਾਹਿਬ ਤੁਸੀਂ ਤੇ ਖੈਰ ਸ਼ੁਰੂ ਤੋਂ ਜੁੜੇ ਰਹੇ, ਪਰ ਬਹੁਤ ਇੱਕ ਸਿਰ ਝੁਕਦਾ ਹੈ ਉਹ PUCL PUDR ਉਹ ਜਿਹੜੀਆਂ ਸੰਸਥਾਵਾਂ ਰਜਨੀ ਕੋਠਾਰੀ ਵਗੈਰਾ ਜਾਂ ਤਾਰਕੁੰਡੇ ਜਾਂ ਜਾਰਜ ਫਰਨਾਂਡਿਸ ਵਗੈਰਾ ਨੇ, ਉਹਨਾਂ ਨੇ ਵੀ ਐਡੀ ਉੱਚੀ ਆਵਾਜ਼ ਉਠਾਈ, ਪਰ ਉਹ ਆਵਾਜ਼ ਵੀ ਦਬਾ ਦਿੱਤੀ ਗਈ। ਦੇਖੋ ਇਹ ਸ਼ੁਰੂ ਦੇ ਵਿੱਚ ਉਦੋਂ ਉਹਦੇ ਨਾ 2 ਨਵੰਬਰ ਨੂੰ, ਜੀ 1 ਨਵੰਬਰ ਨੂੰ ਪਹਿਲਾਂ ਉਹ ਲੋਕਾਂ ਨੇ ਇੱਧਰ ਉੱਧਰ ਬੜੇ ਦੌਰੇ ਕਿ ਅਸੀਂ ਕਿਤੇ ਨਰਸਿਮਾ ਰਾਓ ਕੋਲੇ, ਹੋਮ ਮਿਨਿਸਟਰ ਕੋਲੇ ਜਾਓ, ਕਦੇ ਕਿਸੇ ਕੋਲੇ ਜਾਓ, ਉਹਨਾਂ ਨੂੰ ਕਹਿਣ ਲਈ ਕਿ ਤੁਸੀਂ ਰੋਕੋ, ਆਰਮੀ ਬਣਾਓ, ਰੋਕੋ। ਔਰ ਜਦੋਂ ਨਹੀਂ ਰੁਕਿਆ ਤਾਂ 2 ਨਵੰਬਰ ਨੂੰ ਇਹਨਾਂ ਨੇ ਫਿਰ ਆਪਣੇ ਆਪ ਹੀ ਕੋਸ਼ਿਸ਼ ਕੀਤੀ, ਇਵਨ ਤਾਰਕੁੰਡੇ ਜੇਠਮਲਾਨੀ ਆਪਣੇ ਉਹ ਲਾਅਰਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਲਾਅਰਸ ਨੂੰ ਲੈ ਕੇ ਟ੍ਰਾਂਸਜਮਨਾ ਗਏ, ਉੱਥੇ ਕੋਸ਼ਿਸ਼ ਕੀਤੀ। ਇੱਕ ਹੋਰ ਗਰੁੱਪ ਉੱਥੇ ਫਾਰਮ ਹੋਇਆ 2 ਨਵੰਬਰ ਨੂੰ, ਨਾਗਰਿਕ ਏਕਤਾ ਮੰਚ ਨਾਮ ਦਾ, ਉਹ ਇੱਥੋਂ ਦੇ ਕੁਛ ਜਰਨਲਿਸਟ ਤੇ ਪ੍ਰੋਫੈਸਰ ਸਨ, ਉਹਨਾਂ ਨੇ ਫੋਰਮ ਕੀਤਾ ਕਿ ਵੀ ਅਸੀਂ ਹੁਣ ਜਾ ਕੇ ਇਹਨਾਂ ਨੂੰ ਰਿਲੀਫ ਕੈਂਪਾਂ ਨੂੰ ਸਾਂਭੀਏ। ਉਹਨਾਂ ਨੇ ਜਾ ਕੇ ਫਿਰ ਰਿਲੀਫ ਕੈਂਪਸ ਨੂੰ ਸਾਂਭਿਆ। ਉਸ ਤੋਂ ਬਾਅਦ ਫਿਰ ਜੀ ਜੋ ਸਭ ਤੋਂ ਪਹਿਲਾਂ ਜੋ ਬਾਹਰ ਆਇਆ, ਪਹਿਲਾਂ ਤਾਂ ਕਹਿ ਰਹੇ ਸੀ ਲਓ ਜੀ ਸਿੱਖਾਂ ਨੇ ਮਿਠਾਈਆਂ ਵੰਡੀਆਂ ਔਰ ਸਿੱਖਾਂ ਨੇ ਭੰਗੜੇ ਪਾਏ, ਲੋਕਾਂ ਨੂੰ ਗੁੱਸਾ ਆ ਗਿਆ, ਥੋੜੇ ਮੋਟਾ ਹੋਇਆ। ਔਰ ਇੱਥੋਂ ਤੱਕ ਕਿ ਇਹਨਾਂ ਨੇ ਬਲਕਿ ਹੋਮ ਪਹਿਲਾਂ ਇਹਨਾਂ ਨੇ ਫਿਗਰ ਦਿੱਤੀ ਗਈ ਜੀ 200-250 ਦੀ, ਇਹ ਜਾ ਕੇ ਫਿਗਰ ਆਈ ਕਿ ਕਿਲਿੰਗ 200-250 ਆ, ਇਹ ਜਾ ਕੇ ਫਿਗਰ ਆਈ ਇਹਨਾਂ ਦੀ ਨਵੰਬਰ 7-8 ਤੇ ਕਰੀਬ। ਉਸ ਤੋਂ ਮਗਰੋਂ ਜਾ ਕੇ ਇਹ ਫਿਗਰ ਇਹਨਾਂ ਦੀ ਆਈ ਹੋਮ ਪਾਰਲੀਮੈਂਟ ਦੇ ਵਿੱਚ, ਹੋਮ ਮਿਨਿਸਟਰ ਨੇ ਸਟੇਟਮੈਂਟ ਦਿੱਤੀ 2 ਹਫ਼ਤੇ ਨਵੰਬਰ ਦੇ ਕਿ ਸਾਰੇ ਇੰਡੀਆ ਦੇ ਵਿੱਚ 600 ਕਿਲਿੰਗ ਆ। ਜੀ ਜੀ। ਇਹ 16 ਨਵੰਬਰ ਨੂੰ ਵਾਜਪਾਈ ਉਦੋਂ ਲੀਡਰ ਆਫ ਓਪੋਜੀਸ਼ਨ ਸਨ, ਵਾਜਪਾਈ ਨੇ ਇੱਕ ਲਿਸਟ ਰਿਲੀਜ਼ ਕੀਤੀ ਕਿ ਦਿੱਲੀ ਦਿੱਲੀ ਦੇ ਵਿੱਚ 2800 ਕਿਲਿੰਗ ਆ। ਅੱਛਾ ਜੀ। ਹਾਂ, ਉਹ ਔਰ ਇਹਨਾਂ ਨੇ ਇਮੀਡੀਏਟਲੀ ਵਾਜਪਾਈ ਨੂੰ ਕਿਹਾ ਕਿ ਐਂਟੀ ਨੈਸ਼ਨਲ ਆ, ਇੰਡੀਆ ਦਾ ਨਾਮ ਬਦਨਾਮ ਕਰਨ ਲਈ ਜ਼ਿਆਦਾ ਫਿਕਰ ਦੇ ਰਿਹਾ। ਓਕੇ। ਤੇ ਉਦੋਂ ਬਾਅਦ ਥੋੜੇ ਦਿਨਾਂ ਬਾਅਦ ਹੀ ਰਿਪੋਰਟ ਆਈ ਜਿਹੜੀ ਤਕਰੀਬਨ ਨਵੰਬਰ ਦੇ ਤੀਜੇ ਹਫ਼ਤੇ ਦੇ ਕਰੀਬ ਆਈ, ਜੋ PUCL PUDR ਦੀ ਰਿਪੋਰਟ, ਹੂ ਆਰ ਦਾ ਗਿਲਟੀ, ਜਿਹੜੀ ਬਲੈਕ ਬੁੱਕ ਜਿਹਨੂੰ ਕਹਿੰਦੇ ਆ। ਤੇ ਉਹ ਰਿਪੋਰਟ ਜਦੋਂ ਆਈ, ਉਹਨਾਂ ਨੇ ਡਿਟੇਲ ਸਾਰੀ ਦਿੱਤੀ ਕਿ ਕਿਸ ਕਿਸ ਤਰ੍ਹਾਂ ਕਰਕੇ ਇਹਨਾਂ ਨੇ ਕਾਂਗਰਸ ਲੀਡਰਾਂ ਨੇ ਅੱਗੇ ਲੱਗ ਲੱਗ ਕੇ ਇਹਨਾਂ ਨੂੰ ਸਿੱਖਾਂ ਨੂੰ ਮਾਰਿਆ। ਉਹ ਪਹਿਲੀ ਰਿਪੋਰਟ ਸੀ ਜਿਹਦੇ ਚ ਕਿ ਇਹ ਚੀਜ਼ਾਂ ਉਹ ਨਿਕਲ ਕੇ ਬਾਹਰ ਆਈਆਂ। ਫਿਰ ਜਸਟਿਸ ਤਾਰਕੁੰਡੇ ਦੀ, ਫਿਰ ਉਸ ਤੋਂ ਬਾਅਦ ਜਸਟਿਸ ਸਿੱਕਰੀ ਦੀ, ਜਸਟਿਸ ਸਿੱਕਰੀ ਫਾਰਮਰ ਚੀਫ ਜਸਟਿਸ, ਉਹਨਾਂ ਦੇ ਨਾਲ ਇੱਕ ਫਾਰਮਰ ਇੱਕ ਗਵਰਨਰ, ਫਾਰਮਰ ਫੋਰਨ ਸੈਕਟਰੀ, ਬਲਕਿ ਇਹੋ ਜਿਹੇ ਲੋਕ ਲੱਗੇ ਸੀ ਜਿਹਨਾਂ ਨੇ ਇਹ ਰਿਪੋਰਟ ਦਿੱਤੀ। ਪਰ ਇਹ ਰਿਪੋਰਟ ਦੇ ਬਾਵਜੂਦ ਵੀ, ਸਭ ਕੁਛ ਦੇ ਬਾਵਜੂਦ ਵੀ, ਇਹਨਾਂ ਨੇ ਸਰਕਾਰ ਕੋਈ ਨੀ ਹਿੱਲੀ। ਜਦੋਂ ਉਹਨਾਂ ਨੇ ਕਿਹਾ ਕਿ ਜੀ ਤੁਸੀਂ ਇੱਕ ਕਮਿਸ਼ਨ ਅਪੁਆਇੰਟ ਕਰੋ ਇਹਨੂੰ ਇਨਕੁਆਇਰੀ ਕਰਨ ਦੇ ਵਾਸਤੇ, ਤਾਂ ਉਦੋਂ ਰਾਜੀਵ ਗਾਂਧੀ ਦੀ ਸਟੇਟਮੈਂਟ ਸੀ ਕਿ ਇਹ ਸਿੱਖਾਂ ਦੇ ਇੰਟਰਸਟ ਵਿੱਚ ਨੀ ਹੋਏਗਾ ਕਮਿਸ਼ਨ ਅਪੁਆਇੰਟ ਕਰਨਾ। ਜੀ ਜੀ ਜੀ। ਔਰ ਬਲਕਿ ਲੁੱਕੜ ਦੇਸ਼ ਕੇ ਸਿੱਖਾਂ ਦੇ ਇੰਟਰਸਟ ਵਿੱਚ ਕਿਉਂ ਨੀ ਹੋਏਗਾ,
ਔਰ ਉਸ ਤੋਂ ਮਗਰੋਂ ਜਾ ਕੇ ਕਮਿਸ਼ਨ ਵੀ ਜਾ ਕੇ ਅਪੁਆਇੰਟ ਜਦੋਂ ਹੋਇਆ ਉਹ ਜਦੋਂ ਲੌਂਗੋਵਾਲ ਅਕਾਊਂਟ ਹੋਇਆ ਲੌਂਗੋਵਾਲ ਸੰਤ ਲੌਂਗੋਵਾਲ ਨੇ ਕੰਡੀਸ਼ਨ ਰੱਖੀ ਕਿ ਤੁਸੀਂ ਪਹਿਲਾਂ ਕਮਿਸ਼ਨ ਅਪੁਆਇੰਟ ਕਰੋ ਫਿਰ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਉਸ ਤੋਂ ਜਾ ਕੇ ਉਹਦੇ ਅੰਡਰ ਫਿਰ ਜਾ ਕੇ ਕਮਿਸ਼ਨ ਅਪੁਆਇੰਟ ਹੋਇਆ ਜਾ ਕੇ ਮਈ 1985 ਵਿੱਚ ਤਕਰੀਬਨ 6 ਮਹੀਨੇ ਉਹਦੇ ਨਿਕਲ ਗਏ ਸੀ ਜੀ ਹਾਂ ਔਰ 6 ਮਹੀਨੇ ਵਿੱਚ ਜੇਕਰ ਤੁਸੀਂ ਕ੍ਰਿਮੀਨਲ ਦੇ ਵਿਊ ਨਾਲ ਦੇਖੋ ਕ੍ਰਿਮੀਨਲ ਕੇਸਿਸ 6 ਮਹੀਨੇ ਦੇ ਵਿੱਚ ਤਾਂ ਉਹ ਕਹਿੰਦੇ ਵੈਸੇ ਐਵੀਡੈਂਸ ਖਤਮ ਹੋ ਜਾਂਦਾ ਕ੍ਰਿਮੀਨਲ ਕੇਸਿਸ ਦੀ ਬੜਾ ਵੀਕ ਹੋ ਜਾਂਦਾ ਅੱਛਾ ਫੁਲਕਾ ਸਾਹਿਬ ਜਿਹੜਾ ਉਸ ਦੌਰਾਨ ਕੀ ਕੋਈ ਪੁਲਿਸ ਵਾਲਾ ਵੀ ਜ਼ਖਮੀ ਹੋਇਆ ਜਿਹੜੇ ਪ੍ਰੋਟੈਕਸ਼ਨ ਕਰਨ ਆਏ ਸੀ ਕਿ ਐਸਾ ਇਨਸੀਡੈਂਟ ਹੈ ਰਿਕਾਰਡਡ ਪ੍ਰੋਟੈਕਸ਼ਨ ਕਿਸ ਦੀ ਕਰਨ ਆਏ ਸੀ ਸਿੱਖਾਂ ਦੀ ਪ੍ਰੋਟੈਕਸ਼ਨ ਕਰਨ ਆਏ ਜਾਂ ਜਿਨ੍ਹਾਂ ਨੂੰ ਕਹਿੰਦੇ ਹੋ ਪ੍ਰੋਟੈਕਸ਼ਨ ਕਰਨ ਆਏ ਕੋਈ ਪੁਲਿਸ ਵਾਲਾ ਵੀ ਜ਼ਖਮੀ ਹੋਇਆ ਇੰਜਰਡ ਹੋਇਆ ਨਹੀਂ ਐਸਾ ਕੋਈ ਰਿਕਾਰਡ ਨਹੀਂ ਕਿ ਪੁਲਿਸ ਵਾਲਾ ਜੀ ਨਹੀਂ ਇੱਕ ਉਹ ਡਿਊਟੀ ਤੇ ਨਹੀਂ ਸੀ ਉਹ ਮਾਰਿਆ ਗਿਆ ਅੱਛਾ ਉਹ ਉਹ ਜਹਾਂਗੀਰਪੁਰੀ ਇੱਕ ਹਰੀ ਸਿੰਘ ਸੀ ਪਰ ਹਿੰਦੂ ਸੀ ਹਾਂਜੀ ਹਾਂਜੀ ਬਚਾਉਣ ਦੀ ਕੋਸ਼ਿਸ਼ ਕੀਤੀ ਦੋ ਹਿੰਦੂ ਮਾਰੇ ਗਏ ਆ ਜੀ ਔਰ ਇਹਨਾਂ ਦੋਨਾਂ ਦੇ ਘਰੇ ਸੰਤ ਲੌਂਗੋਵਾਲ ਗਏ ਵੀ ਸੀਗੇ 1985 ਦੇ ਵਿੱਚ ਹੀ ਗੱਲ ਆ ਹਾਂਜੀ ਸੰਤ ਲੌਂਗੋਵਾਲ ਗਏ ਸੀ ਔਰ ਉਹਨਾਂ ਹਰੀ ਸਿੰਘ ਨਾਮ ਦਾ ਸੀ ਬੰਦਾ ਹਿੰਦੂ ਸੀ ਤੇ ਦੂਜਾ ਇੰਸੀਡੈਂਟ ਹੈ ਉਹ ਇੱਧਰ ਪਾਲਮ ਸਾਈਡ ਦਾ ਹੈ ਉਹਦੇ ਉਹ ਮੰਦੋਦਰੀ ਦੇਵੀ ਸੀ ਉਹਦਾ ਹਸਬੈਂਡ ਉਹਦਾ ਹਸਬੈਂਡ ਦਾ ਨਾਮ ਨੀ ਮੈਨੂੰ ਯਾਦ ਆ ਰਿਹਾ ਜੀ ਜੀ ਪਰ ਉਹਦੀ ਵਾਈਫ ਮੰਦੋਦਰੀ ਦੇਵੀ ਨੂੰ ਉਹਨੂੰ ਫਿਰ ਅਸੀਂ ਰਕਾਬਗੰਜ ਬੁਲਾ ਕੇ ਠੀਕ ਹੈ ਠੀਕ ਹੈ ਸੋ ਫੁਲਕਾ ਸਾਹਿਬ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਫਿਰ ਆਪ ਨੂੰ ਬੇਨਤੀ ਹੈ ਕਿ ਆਪ ਲਾਈਨ ਤੇ ਰਹੋ ਤਾਂ ਕਿ ਦਰਸ਼ਕ ਆਪ ਨਾਲ ਗੱਲ ਕਰ ਸਕਣ ਇੱਕ ਛੋਟਾ ਜਿਹਾ ਬ੍ਰੇਕ ਕੀ ਤੁਸੀਂ ਕ੍ਰੈਡਿਟ ਕਾਰਡ ਦੇ ਬਿੱਲ ਨਹੀਂ ਦੇ ਪਾ ਰਹੇ ਹਾਈ ਰੇਟ ਆਫ ਇੰਟਰਸਟ ਮੁੱਦਾ ਪ੍ਰੋਗਰਾਮ ਵਿੱਚ ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਮੁੜ ਦੇਗਾ ਸਵਾਗਤ ਹੈ ਸਾਡੇ ਨਾਲ ਲਾਈਨ ਦੇ ਉੱਤੇ ਹਨ ਸੀਨੀਅਰ ਐਡਵੋਕੇਟ ਸੁਪਰੀਮ ਕੋਰਟ ਆਫ ਇੰਡੀਆ ਸਰਦਾਰ ਐਚ ਐਸ ਫੂਲਕਾ ਜਿਨ੍ਹਾਂ ਨੇ ਇੱਕ ਆਪਣਾ ਫਰਜ਼ ਪੂਰਾ ਕਰਦਿਆਂ ਹੋਇਆਂ ਇੱਕ ਇਤਿਹਾਸਕ ਕੰਮ ਫਰਜ਼ ਅਦਾ ਕੀਤਾ ਅਤੇ ਇੱਕ ਇਤਿਹਾਸਕ ਉਹਨਾਂ ਨੇ ਇੱਕ ਪੈੜ ਬੰਨ੍ਹੀ ਹੈ ਕਿ ਉਹ 1984 ਦੇ ਸਿੰਗਲ ਹੈਂਡਡਲੀ ਉਹਨਾਂ ਨੇ ਉਹ ਸਾਰਾ ਕੰਮ ਕੀਤਾ ਉਹਨਾਂ ਮੁਕੱਦਮਿਆਂ ਨੂੰ ਅਖੀਰ ਤੱਕ ਲੈ ਕੇ ਆਏ ਨਾ ਕੇਵਲ ਇੱਥੇ ਤੱਕ ਉਹਨਾਂ ਨੇ ਜਿਹੜੀ ਕਿਤਾਬ ਵੀ ਲਿਖੀ ਵੈਨ ਦਾ ਟ੍ਰੀ ਸ਼ੂਕਸ ਜਿਹੜਾ ਕਿਹਾ ਜਾਂਦਾ ਹੈ ਇੱਕ ਬੜਾ ਲਫਜ਼ ਇੱਕ ਮੁਹਾਵਰਾ ਆਮ ਸੁਣਨ ਵਿੱਚ ਆਇਆ ਸੀ ਜੋ ਸ਼੍ਰੀ ਰਾਜੀਵ ਗਾਂਧੀ ਨੇ ਕਿਹਾ ਸੀ ਜਬ ਬੜਾ ਪੇੜ ਗਿਰਤਾ ਹੈ ਧਰਤੀ ਹਿਲਤੀ ਹੈ ਧਰਤੀ ਦੇ ਹਿੱਲਣ ਨਾਲ ਤਾਂ ਪੇੜ ਗਿਰਦੇ ਹਨ ਪਰ ਇਹ ਪਹਿਲੀ ਵਾਰੀ ਸੁਣਨ ਵਿੱਚ ਆਇਆ ਕਿ ਪੇੜ ਦੇ ਗਿਰਨ ਨਾਲ ਧਰਤੀ ਹਿੱਲੀ ਹੋਏ ਪਰ ਵਾਕਈ ਹੀ ਉਹ ਜੋ ਧਰਤੀ ਹਿੱਲੀ ਹੀ ਨਹੀਂ ਸਿੱਖਾਂ ਦੇ ਖੂਨ ਨਾਲ ਲਾਲੋ ਲਾਲ ਹੋ ਗਈ ਸਟੈਟਿਸਟਿਕਸ ਜਿਸ ਤਰ੍ਹਾਂ ਸਰਦਾਰ ਕਪੂਰ ਸਿੰਘ ਨੇ ਕਿਹਾ ਸੀ ਦੇਰ ਆਰ 3 ਟਾਈਪਸ ਆਫ ਸਟੈਟਿਸਟਿਕਸ ਲਾਈਜ ਐਬਸੋਲਿਊਟ ਲਾਈਜ ਐਂਡ ਸਟੈਟਿਸਟਿਕਸ ਸਪੈਸ਼ਲੀ ਗਵਰਨਮੈਂਟ ਸਟੈਟਿਸਟਿਕਸ ਜਿਹੜੇ 400, 600, 2700 ਤੱਕ ਉਹ ਸਰਕਾਰੀ ਅੰਕੜਿਆਂ ਦੇ ਮੁਤਾਬਕ ਉਹ ਕਤਲੇਆਮ ਹੋਇਆ ਸਿੱਖਾਂ ਦਾ ਕਤਲੇਆਮ ਹੋਇਆ ਸੋ ਫੁਲਕਾ ਸਾਹਿਬ ਲਾਈਨ 'ਤੇ ਹਨ ਸਾਡੀ ਅੱਜ ਦੀ ਕੋਸ਼ਿਸ਼ ਹੈ ਤਾਂ ਕਿ ਜਿਹੜੀ ਬੇਅਰ ਇਨਫੋਰਮੇਸ਼ਨ ਹੈ ਬਾਕੀ ਤਾਂ ਕਮੈਂਟਰੀਜ਼ ਹਨ ਉਹ ਅਸੀਂ ਪੜ੍ਹਦੇ ਹਾਂ ਅਸੀਂ ਸੁਣਦੇ ਹਾਂ ਪਰ ਜਸ ਪੰਜਾਬੀ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ ਸਰਦਾਰ ਫੂਲਕਾ ਸਾਡੇ ਨਾਲ ਦਰਸ਼ਕਾਂ ਦੇ ਰੂਬਰੂ ਹਨ ਅਤੇ ਜਿਹੜੇ ਫੈਕਟਸ ਹਨ ਅਗਰ ਇਹ ਦੱਸ ਸਕਣ ਤਾਂ ਕਿ ਸਾਡੇ ਆਗੂ ਔਰ ਹੋਰ ਜਿਹੜੇ ਪਾਲਿਸੀ ਮੇਕਰਸ ਹਨ ਉਹ ਇਸ ਆਵਾਜ਼ ਨੂੰ ਲੈ ਕੇ ਅੱਗੇ ਤੱਕ ਪਹੁੰਚਾ ਸਕਣ ਫੂਲਕਾ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅਤੇ ਆਪ ਜੀ ਦੱਸ ਰਹੇ ਸੀ ਟੋਟਲ ਫਿਗਰਸ ਕਿੰਨੇ ਫਾਈਨਲ ਆਏ ਹਨ ਜਿਹੜੇ ਸਰਕਾਰੀ ਅਤੇ ਸਹੀ ਕਿੰਨੇ ਹਨ ਦੇਖੋ ਮਿਸ਼ਰਾ ਕਮਿਸ਼ਨ ਦੇ ਵੇਲੇ 1985 ਵਿੱਚ ਅਸੀਂ ਉਦੋਂ ਇੱਕ ਲਿਸਟ ਬਣਾਈ ਸੀ ਜੀ 3870 ਦੀ 3870 ਜੀ ਉਹ ਲਿਸਟ ਅਸੀਂ ਇਹਨਾਂ ਨੂੰ ਦਿੱਤੀ ਸੀ ਮਿਸ਼ਰਾ ਕਮਿਸ਼ਨ ਨੂੰ ਜੀ ਔਰ ਉਸ ਤੋਂ ਮਗਰੋਂ ਜਾ ਕੇ ਇਹਨਾਂ ਨੇ ਉਸ ਇੱਕ ਕਮੇਟੀ ਫਾਰਮ ਕੀਤੀ ਉਸ ਲਿਸਟ ਦੇ ਬੇਸ ਦੇ ਉੱਤੇ ਜੀ 1987 ਦੇ ਵਿੱਚ ਜਾ ਕੇ ਅਗਸਤ ਦੇ ਵਿੱਚ ਉਹ ਕਮੇਟੀ ਦੀ ਰਿਪੋਰਟ ਆਈ ਆ ਜੀ ਜਿਹਨੇ
फुलका साहब एक होर चीज़ हैगी है, एक बहुत अहम दस्तावेज होंदा है, जिस तरह आम तौर पर उन्हें क्लासीफाइड कर लिया जाता है या पहली इनफॉरमेशन कह ली जाए, वो जेड़ा वायरलैस रिकॉर्ड होंदा है। इत्थे भी जदों कोई 911 नूं कॉल करता है तो वह रिकॉर्ड वह सांभिया जाता है और बहुत वड्डी एक एविडेंस मनी जाती है कि जो उत्थे दिल्ली दे विच या होर शहरां दे विच वो जो पुलिस की आपस में गलबात थाणियां नाल या होर दूजियां गड्डियां नाल ओ रिकॉर्ड अवेलेबल है या उदी की पोजीशन? लबा साहब ये रिकॉर्ड अवेलेबल हैगा जी, और ये रिकॉर्ड इन्होंने पहला सानू दिता ही नहीं सी जी। मिश्रा कमिशन दे टाइम दे उत्ते मिश्रा ने सानू कोई भी रिकॉर्ड नहीं सी दिखाया। हाँ जी, बिल्कुल कोई रिकॉर्ड नहीं सी दिखाया, ऑफिशियल रिकॉर्ड को इंस्पेक्ट भी नहीं सी कर दिता जी, और इसे करके ओही वजह सी के सानू मिश्रा कमिशन नू बायकॉट करना पिया जी।
ਤੁਸੀਂ ਇਦੋਂ ਵੱਡੀ ਗੱਲ ਹੋਰ ਕੀ ਸ਼ੋ ਹੋਏਗੀ ਕਿ ਸਰਕਾਰੀ ਹਾਥੇ ਦੇ ਉੱਪਰ ਹੋਰ ਕੀ ਸ਼ੋ ਹੋਏਗਾ ਜੀ ਜੀ ਤੇ ਇਹ ਦੱਸੋਗੇ ਫੁਲਕਾ ਸਾਹਿਬ बहुत दुखदाई है और एक बड़ा शर्मनाक भी है जी ਅਸੀਂ ਦੇਖ ਰਹੇ ਹਾਂ ਕਿ ਦੇਖੋ ਉਸ ਵੇਲੇ ਇਹਦਾ ਮਤਲਬ ਹੈ ਸਰਕਾਰੀ ਸ਼ਹਿ ਤੇ ਇਹ ਸਾਰਾ ਕੁਝ ਹੋਇਆ ਜਿਵੇਂ ਆਪ ਦੱਸ ਰਹੇ ਹੋ ਐਵੀਡੈਂਸ ਦੱਸ ਰਹੇ ਹੋ ਉਹਨਾਂ ਦੀ ਅਣਗਹਿਲੀ ਜਾਂ ਸ਼ਮੂਲੀਅਤ ਪਰ ਆਮ ਜਿਹੜੇ ਜਨਤਾ ਸੀ ਉਹਨਾਂ ਦਾ ਰੋਲ ਕਾਫੀ ਸਹਿਯੋਗ ਵਾਲਾ ਸੀ ਔਰ ਅਸੀਂ ਹੋਰ ਵੀ ਦੇਖਿਆ ਕਿ ਇਸ ਸਾਰੇ ਵਰਤਾਰੇ ਦੇ ਉੱਤੇ ਪੰਜਾਬ ਤੋਂ ਬਾਹਰ ਵੀ ਜਿਸ ਤਰ੍ਹਾਂ ਕਲਕੱਤੇ ਦੇ ਸੁਚਿਤਰਾ ਭੱਟਾਚਾਰੀਆ ਨੇ ਪ੍ਰੋਬਾਸ ਨਾਵਲ ਲਿਖਿਆ ਜਿਵੇਂ ਆਸਾਮ ਦੀ ਇੰਦਰਾ ਗੋਸਵਾਮੀ ਨੇ ਵੀ ਇੱਕ ਲਹੂ ਭਿੱਜੀ ਬਿੱਟੀ ਲਿਖਿਆ ਹੋਰ ਦੂਸਰਿਆਂ ਨੇ ਇੰਨਾ ਕੁਝ ਕੀਤਾ ਅਤੇ ਪੰਜਾਬ ਦੀ ਸਰਕਾਰ ਨੇ 1984 ਦੇ ਉਹਨਾਂ ਪੀੜਤਾਂ ਲਈ ਸਰਕਾਰ ਕੇਂਦਰ ਸਰਕਾਰ ਨੇ ਤਾਂ ਇਹ ਠੀਕ ਹੈ 2-2 ਲੱਖ ਰੁਪਏ ਦੀ ਇੱਕ ਮਦਦ ਇਮਦਾਦ ਕੀਤੀ ਪੰਜਾਬ ਸਰਕਾਰ ਨੇ ਇਹਦੇ ਲਈ ਕੁਝ ਕੀਤਾ ਦੇਖੋ ਉਸ ਟਾਈਮ ਸਰਕਾਰ ਨੇ ਪੰਜਾਬ ਦੀ ਨੇ ਜਿਹੜੇ ਗਏ ਸੀ ਉਹਨਾਂ ਨੂੰ ਪਲੋਟ ਕਲੀਅਰ ਕੀਤੇ ਜੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਵੀ ਡਿਕਲੇਅਰ ਕੀਤੀਆਂ ਜੀ ਪਰ ਦੇਖੋ ਆਪਾਂ ਜੇਕਰ ਡਿਟੇਲ ਵਿੱਚ ਜਾਈਏ ਕਿ ਸਰਕਾਰ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ ਉਹਦੀ ਬਜਾਏ ਜੇਕਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜਿਹੜੇ ਲੋਕ ਤਾਂ ਆਪਣੇ ਆਪਣੇ ਸ਼ਹਿਰਾਂ 'ਚ ਰਹਿ ਗਏ ਦਿੱਲੀ 'ਚ ਰਹਿ ਗਏ ਉਹ ਤਾਂ ਫਿਰ ਵੀ ਕਿਤੇ ਚੰਗੇ ਨੇ ਬਲਕਿ ਜਿਹਨਾਂ ਦੇ ਦੇਖੋ ਜਿਹਨਾਂ ਦੀ ਤਾਂ ਅਰਨਿੰਗ ਮੈਂਬਰ ਦੀ ਡੈਥ ਹੋ ਗਈ ਸੀ ਉਹਨਾਂ ਦਾ ਤਾਂ ਬੜਾ ਬੁਰਾ ਹਾਲ ਹੈ ਉਹਨਾਂ ਸਭ ਨੇ ਜਿਨ੍ਹਾਂ ਦੇ ਅਰਨਿੰਗ ਮੈਂਬਰ ਦੀ ਡੈਥ ਨਹੀਂ ਹੋਈ ਸੀ ਔਰ ਸਿਰਫ ਫਾਈਨੈਂਸ਼ੀਅਲ ਲਾਸ ਹੀ ਹੋਇਆ ਸੀ ਉਹਦੇ ਵਿੱਚੋਂ ਜ਼ਿਆਦਾਤਰ ਬਲਕਿ ਤਕਰੀਬਨ 75-80% ਫੈਮਿਲੀਆਂ ਉੱਠ ਗਈਆਂ ਨੇ ਅਜੇ ਤੱਕ 20-25% ਫੈਮਿਲੀਆਂ ਜਿਹੜੇ ਨਹੀਂ ਉੱਠ ਸਕੀਆਂ ਅੱਛਾ ਪਰ ਜਿਹੜੇ ਪੰਜਾਬ ਵਿੱਚ ਸ਼ਿਫਟ ਕਰ ਗਏ ਉਹਨਾਂ ਚ ਸਿਚੁਏਸ਼ਨ ਰਿਵਰਸ ਹੈ ਉਹਨਾਂ ਚੋਂ 75-80% ਫੈਮਿਲੀਆਂ ਨੇ ਜਿਹੜੀਆਂ ਉੱਠ ਹੀ ਨਹੀਂ ਸਕੀਆਂ ਜਿਹੜਾ ਇਹਦੇ 'ਤੇ ਹੁਣ ਆਵਾਜ਼ ਉੱਠੀ ਹੈ ਸਰਦਾਰ ਤਰਲੋਚਨ ਸਿੰਘ ਨੇ ਜਾਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਸ ਤੋਂ ਇਲਾਵਾ ਵੀ ਕਿਸੇ ਹੋਰ ਨੇ ਇਸ ਉੱਚੀ ਆਵਾਜ਼ ਵਿੱਚ ਜਾਂ ਉਹਨਾਂ ਦੇ ਹੱਕ ਵਿੱਚ ਕੋਈ ਆਵਾਜ਼ ਉਠਾਈ ਕੋਈ ਰਿਕਾਰਡ 'ਤੇ ਹੈ ਪਾਰਲੀਮੈਂਟ ਵਿੱਚ ਦੇਖੋ ਲੰਬਾ ਸਾਹਿਬ ਜੋ ਇਹਨਾਂ ਨੇ ਮਿਲ ਕੇ ਜਿਵੇਂ ਹਰਸਿਮਰਤ ਨੇ ਬੜੀ ਮਿਹਨਤ ਕੀਤੀ ਆ ਜਦੋਂ ਮਿਲ ਕੇ ਦੇਖਿਆ ਜਾਵੇ ਤਾਂ ਆਮ ਤੌਰ 'ਤੇ ਮੇਰਾ ਐਕਸਪੀਰੀਅੰਸ ਇਹ ਤੁਹਾਡਾ ਵੀ ਹੋਏਗਾ ਕਿ ਸਾਡੇ ਅਕਾਲੀ ਐਮ ਪੀ ਕਦੇ ਕੋਈ ਬੋਲਦੇ ਨਹੀਂ ਬਿਲਕੁਲ
ਬਿਲਕੁਲ ਨਹੀਂ ਨਹੀਂ ਉਹ ਤੇ ਹੈ ਪਰ ਫਿਰ ਵੀ ਜਿਹੜਾ ਆਪਣੇ ਵੱਲ ਵੀ ਨਜ਼ਰ ਹੁੰਦੀ ਹੈ ਨਹੀਂ ਤਾਂ ਆਮ ਤੌਰ ਤੇ ਕਿਹਾ ਜਾਂਦਾ ਨਾ ਕਿ ਜਿੰਨੇ ਸਾਡੇ ਲੀਡਰ ਜਾਂ ਅਕਾਲੀ ਜਾਂ ਸਾਡੇ ਨੁਮਾਇੰਦੇ ਜੋ ਕੁਛ ਬੋਲਦੇ ਆ ਉਹ ਇੱਕ ਡਾਕ ਟਿਕਟ ਦੇ ਪਿਛਲੇ ਪਾਸੇ ਅਸੀਂ ਉਸਨੂੰ ਲਿਖ ਸਕਦੇ ਹਾਂ। ਇੱਕ ਅਸੀਂ ਫੁਲਕਾ ਸਾਹਿਬ ਇੱਕ ਬ੍ਰੇਕ ਲਵਾਂਗੇ ਫਿਰ ਅਸੀਂ ਦਰਸ਼ਕਾਂ ਨੂੰ ਵੀ ਲੈ ਕੇ ਫਿਰ ਆਪਦੇ ਰੂਬਰ ਆਉਂਦੇ ਹਾਂ ਇੱਕ ਛੋਟਾ ਜਿਹਾ ਬ੍ਰੇਕ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਮੁੱਦਾ ਪ੍ਰੋਗਰਾਮ ਵਿੱਚ ਮੁੜ ਸਵਾਗਤ ਹੈ। 1984 ਦਾ ਉਹ ਕਤਲੇਆਮ ਉਹ ਦੁਖਦਾਈ ਕਤਲੇਆਮ ਜਿਹੜਾ ਸਾਡੇ ਲਈ ਤਾਂ ਦੁਖਦਾਈ ਹੈ ਪਰ ਭਾਰਤ ਵਰਸ਼ ਲਈ ਵੀ ਇੱਕ ਸ਼ਰਮਨਾਕ ਹਾਦਸੇ ਤੋਂ ਘੱਟ ਨਹੀਂ ਹੈ ਜਿਸ ਦੇ ਬਾਰੇ ਕਿਹਾ ਜਾ ਸਕਦਾ ਹੈ ਲਮਹੋਂ ਨੇ ਖਤਾ ਕੀ ਹੈ ਸਦੀਆਂ ਨੇ ਸਜ਼ਾ ਪਾਈ ਹੈ। ਇੱਕ ਐਸਾ ਵਰਤਾਰਾ ਹੈ ਨਾ ਤਾਂ ਕਦੀ ਭੁਲਾਇਆ ਜਾਏਗਾ ਔਰ ਨਾ ਹੀ ਕਦੀ ਭੁਲਿਆ ਜਾ ਸਕੇਗਾ। ਇਸ ਨੂੰ ਕਦੀ ਘੱਲੂਘਾਰੇ ਨਾਲ ਕਦੀ ਕਤਲੇਆਮ ਨਾਲ ਕਦੀ ਕਾਰਨੇਜ ਨਾਲ ਕਦੀ ਜਿਹੜੇ ਮਰਜ਼ੀ ਪ੍ਰੋਗਰਾਮ ਦੇ ਨਾਲ ਜਿਹੜੇ ਮਰਜ਼ੀ ਨਾਂ ਨਾਲ ਯਾਦ ਕੀਤਾ ਜਾਏ ਪਰ ਇਹ ਹਰ ਹਿਰਦੇ ਵਿੱਚ ਉਕਰਿਆ ਗਿਆ ਹੈ ਔਰ ਇੱਕ ਕਲੰਕ ਇੱਕ ਬਣ ਕੇ ਜੋ ਕਿ ਹਿੰਦੁਸਤਾਨ ਦੇ ਚਿਹਰੇ 'ਤੇ ਹੈ ਔਰ ਇੱਕ ਨਾਸੂਰ ਬਣ ਕੇ ਸਾਡੇ ਹਿਰਦੇ ਵਿੱਚ ਰੜਕਦਾ ਰਹੇਗਾ। ਇਸ ਦੇ ਵਿੱਚ ਸਰਦਾਰ HS ਫੂਲਕਾ ਨੇ ਜੋ ਰੋਲ ਅਦਾ ਕੀਤਾ ਸਾਡੀ ਖੁਸ਼ਕਿਸਮਤੀ ਹੈ ਕਿ ਪਹਿਲੀ ਇਨਫੋਰਮੇਸ਼ਨ ਦੇਣ ਲਈ ਉਹ ਸਾਡੇ ਨਾਲ ਹਾਜ਼ਰ ਹਨ। ਅਸੀਂ ਦਰਸ਼ਕਾਂ ਨੂੰ ਵੀ ਸੱਦਾ ਦਿੰਦੇ ਹਾਂ ਕਿ ਉਹ ਜਿਹੜੀ ਗੱਲ ਫੂਲਕਾ ਸਾਹਿਬ ਨਾਲ ਸਿੱਧੇ ਕਰਨਾ ਚਾਹੁਣ ਉਹ ਸਾਨੂੰ 7187865221 'ਤੇ ਜਾਂ 7181 ਦੇ ਉੱਤੇ ਸਾਨੂੰ ਕਾਲ ਕਰ ਸਕਦੇ ਹਨ। ਔਰ ਇਸ ਦੇ ਨਾਲ ਹੀ ਇੱਕ ਬੇਨਤੀ ਜ਼ਰੂਰ ਹੈ ਜਿਹੜੀ ਹਮੇਸ਼ਾ ਕਰੀਦੀ ਹੈ ਆਪ TV ਦੀ ਆਵਾਜ਼ ਬਿਲਕੁਲ ਬੰਦ ਕਰਕੇ ਔਰ TV ਤੋਂ ਥੋੜ੍ਹਾ ਦੂਰ ਜਾ ਕੇ ਫੋਨ ਦੇ ਵਿੱਚ ਗੱਲ ਕਰੋ ਤਾਂ ਕਿ ਤੁਹਾਡਾ ਮੈਸੇਜ ਸਾਨੂੰ ਮਿਲ ਸਕੇ। ਸੋ ਫੁਲਕਾ ਸਾਹਿਬ ਤੁਹਾਡਾ ਮੁੜ ਬਹੁਤ ਸਵਾਗਤ ਹੈ ਤੇ ਆਪ ਆਪਣੀ ਗੱਲ ਦੱਸ ਰਹੇ ਸੀ ਉਹ ਆਪ ਪੂਰੀ ਕਰੋ। ਹਾਂਜੀ ਹਾਂ ਲਾਂਬਾ ਜੀ, ਇਸ ਵਾਰੀ ਇਸ ਡਿਬੇਟ 'ਚ ਦੇਖਿਆ ਗਿਆ ਕਿ ਅਕਾਲੀ MPs ਨੇ ਬੜੀ ਮਿਹਨਤ ਕੀਤੀ, ਚਾਹੇ ਨਰੇਸ਼ ਗੁਜਰਾਲ ਸੀ ਜਾਂ ਹਰਸਿਮਰਤ ਬਾਦਲ ਸੀ ਜਾਂ ਤਰਲੋਚਨ ਸਿੰਘ, ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਇਹਨਾਂ ਸਭ ਨੂੰ ਨੋਟ ਬਣਾ ਕੇ ਸਭ ਨੂੰ ਮੈਂ ਭੇਜਦਾ ਰਿਹਾ ਔਰ ਉਹ ਬੜੇ ਇੰਟਰਸਟ ਨਾਲ ਕੰਮ ਕੀਤਾ। ਪਰ ਜੇ ਮੈਂ ਦੂਜਿਆਂ ਗੱਲ ਕਰ ਰਿਹਾ, ਜਿਹੜੇ ਦੂਜੀਆਂ ਪਾਰਟੀਆਂ ਦਾ ਰੋਲ ਜਿਹੜਾ ਹੈ ਉਹਨਾਂ 'ਚ ਬਾਕੀਆਂ ਤੋਂ ਦੇਖੋ BJP ਅਕਾਲੀਆਂ ਦੇ ਜੇ ਸਪੋਰਟਰ ਨੇ ਉਹਨਾਂ ਤੇ ਕਰਨਾ ਹੀ ਕਰਨਾ ਸੀ। ਹਾਂਜੀ ਹਾਂਜੀ, ਅਸਲੀ ਜਿਹੜਾ ਬੜਾ ਵੱਡਾ ਰੋਲ ਇਸ ਇਸ਼ੂ ਤੇ ਪਲੇ ਕੀਤਾ ਉਹ ਬ੍ਰਿੰਦਾ ਕਰਾਤ ਨੇ। ਜੀ ਹਾਂ ਜੀ ਹਾਂ ਜੀ ਹਾਂ, ਬ੍ਰਿੰਦਾ ਕਰਾਤ ਇੰਨੀ ਕੁ ਜ਼ਿਆਦਾ ਇਸ ਇਸ਼ੂ ਵਿੱਚ ਇੰਟਰਸਟ ਲੈਂਦੀ ਆ ਜੀ। 2005 ਵਿੱਚ ਜੋ ਟਾਈਟਲਰ ਦਾ ਅਸਤੀਫਾ ਹੋਇਆ ਨਾ, ਉਹ ਅਜੇ ਤੁਹਾਨੂੰ ਅੰਦਰਗਤੀ ਦੀਆਂ ਡਿਵੈਲਪਮੈਂਟ ਮੈਂ ਦੱਸਾਂ, ਉਹ ਬ੍ਰਿੰਦਾ ਕਰਾਤ ਦੇ ਕਰਕੇ ਹੋਇਆ। ਅੱਛਾ, ਅਸੀਂ ਨਾ ਫੁਲਕਾ ਸਾਹਿਬ ਦਰਸ਼ਕਾਂ ਨੂੰ ਵੀ ਲੈ ਲਈਏ, ਥੋੜ੍ਹਾ ਜਿਹਾ ਸਮਾਂ ਹੈ, ਉਹ ਆਪ ਨਾਲ ਰੂਬਰੂ ਹੋਣਾ ਚਾਹੁੰਦੇ ਹਨ ਤੇ ਹੈਲੋ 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 ਹਾਂਜੀ, ਕੌਣ ਜੀ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਕੌਣ ਬੋਲ ਰਹੇ ਭੈਣ ਜੀ? ਮੈਂ ਸਤਨਾਮ ਬਿੰਦਰਾ ਬੋਲ ਰਹੀ ਹਾਂ ਜੀ। ਹਾਂਜੀ ਭੈਣ ਜੀ, ਤੁਹਾਡਾ ਸਵਾਗਤ ਹੈ ਜੀ। ਔਰ ਫੁਲਕਾ ਸਾਹਿਬ ਨੂੰ ਅਸੀਂ ਆਪਣਾ ਬੈਸਟ ਰਿਗਾਰਡਸ ਦੇਣਾ ਚਾਹੁੰਦੇ ਹਾਂ ਜੀ। ਉਹ ਲਾਈਨ ਤੇ ਹਨ, ਤੁਸੀਂ ਸਿੱਧੇ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਥੈਂਕ ਯੂ ਜੀ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ, ਫੁਲਕਾ ਵੀਰ ਜੀ। ਫੁਲਕਾ ਸਾਹਿਬ ਤੁਹਾਨੂੰ ਮੁਖਾਤਬ ਹਨ। ਹੈਲੋ ਫੁਲਕਾ ਸਾਹਿਬ, ਓਹੋ ਸੋਰੀ ਲਾਈਨ ਕੱਟੀ ਗਈ, ਸਟੂਡੀਓ ਅਗਰ ਉਹ ਲਾਈਨ ਮਿਲਾ ਸਕਣ ਜੀ, ਅਗਰ ਸਟੂਡੀਓ 'ਚੋਂ ਲਾਈਨ ਮਿਲ ਸਕੇ ਜੀ, ਤੁਸੀਂ ਆਪਣੀ ਗੱਲ ਦੱਸੋ। ਹਾਂਜੀ ਉਹ ਕੋਸ਼ਿਸ਼ ਕਰਾਂਗੇ ਜੀ, ਫਿਰ ਉਹਨੂੰ ਲਾਈਨ ਤੇ ਲਈਏ। ਹਾਂਜੀ ਜੀ, ਅਸੀਂ ਸਟੂਡੀਓ ਕੋਸ਼ਿਸ਼ ਕਰ ਰਹੇ ਹਾਂ ਜੀ, ਲਾਈਨ ਆਪਣਾ ਬੈਸਟ ਰਿਗਾਰਡਸ ਦੇਣਾ ਚਾਹੁੰਦੇ ਆ ਜੀ। ਉਹ ਸਾਡੇ ਸਾਰੀ ਕੌਮ ਦੇ ਵਾਸਤੇ ਇੱਕ ਬੜੇ ਸਾਨੂੰ ਵੀ ਆਰ ਸੋ ਪ੍ਰਾਊਡ ਆਫ ਹਿਮ, ਯੂ ਨੋ ਦ ਕਾਈਂਡ ਆਫ ਵਰਕ ਹੀ ਹੈਸ ਡਨ ਜੀ ਫਾਰ ਸਿੱਖ ਕਮਿਊਨਿਟੀ, ਪਲੀਜ਼ ਕਨਵੇ ਮਾਈ ਬੈਸਟ ਰਿਗਾਰਡ। ਉਹ ਤੁਹਾਡਾ ਪਹੁੰਚ ਗਿਆ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਥੈਂਕ ਯੂ। ਹੈਲੋ ਹੈਲੋ ਹਾਂਜੀ ਵੀਰ ਜੀ, ਜੀ ਬੋਲ ਰਹੇ ਜੀ, ਫੁਲਕਾ ਸਾਹਿਬ? ਫੁਲਕਾ ਸਾਹਿਬ ਨਾਲ ਕੋਸ਼ਿਸ਼ ਕਰ ਰਹੇ ਹਾਂ ਜੀ ਅਸੀਂ ਸੰਪਰਕ ਕਰਨ ਦੀ, ਉਹ ਅਸਲ ਵਿੱਚ ਲਾਈਨ ਕੱਟੀ ਗਈ ਤੇ ਦਿੱਲੀ ਤੋਂ ਲਾਈਨ ਦੇ ਉੱਤੇ ਸਨ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨਾਲ ਗੱਲ ਕਰ ਸਕੀਏ। ਇੱਕੋ ਕੁਐਸਚਨ ਕਰਨਾ ਸੀ ਤੇ ਬਾਕੀ ਉਹਨਾਂ ਨੂੰ ਫਰਸ ਕੀਤੇ, ਬੜੇ ਅੱਛੇ ਕੀਤੇ ਫਰਸ ਉਹਨਾਂ ਨੇ 3 ਤੇ। ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਲਾਈਨ ਤੇ ਰਹੋ ਤੇ ਉਹਨਾਂ ਨੇ ਇੱਕ ਮਿੰਟ ਪਹਿਲੇ। ਹੈਲੋ ਇੱਕ ਮਿੰਟ ਜੀ, ਤੁਸੀਂ ਲਾਈਨ ਤੇ ਰਹੋ।
ਇੱਕ ਜ਼ਰਾ ਥੋੜਾ ਦੱਸ ਕੋਸ਼ਿਸ਼ ਕਰ ਰਹੇ ਹਾਂ ਠੀਕ ਹੈ ਜੀ ਇੱਕ ਮਿੰਟ ਥ੍ਰੀ ਹੈਲੋ ਹਾਂਜੀ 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 ਸੋਰੀ ਉਹ ਤੁਹਾਡੀ ਲਾਈਨ ਜਿਹੜੀ ਸੀ ਕੱਟੀ ਗਈ ਸੀ ਅਤੇ ਅਸੀਂ ਲਾਈਨ ਦੇ ਉੱਤੇ ਫਿਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਇੱਕ ਮਿੰਟ ਹੈਲੋ ਹਾਂਜੀ ਹੈਲੋ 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 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਸਤਨਾਮ ਸਿੰਘ ਬੋਲ ਰਿਹਾ ਜੀ ਹਾਂਜੀ ਹਾਂਜੀ ਸਤਨਾਮ ਸਿੰਘ ਫੁਲਕਾ ਸਾਹਿਬ ਤੁਸੀਂ ਲਾਈਨ 'ਤੇ ਹੋ ਨਹੀਂ ਲੱਗਦੇ ਨਹੀਂ ਮੈਨੂੰ ਲੱਗਦਾ ਸੋਰੀ ਸਾਡਾ ਨਾ ਸਿਸਟਮ 'ਚੋਂ ਹੈਲੋ ਜੀ ਵਿਕਰਮ ਸਰ ਇਹ ਲਾਈਨ ਥੋੜ੍ਹੀ ਡਿਸਟਰਬ ਹੋ ਰਹੀ ਹੈ ਨਹੀਂ ਹੋਏਗੀ ਉਹ ਕਾਨਫਰੰਸ ਕਾਲਜ ਦਿੱਕਤ ਆ ਰਹੀ ਹੈ ਚਲੋ ਮੈਂ ਦੇਖਦਾ ਜੀ ਹੈਲੋ ਹੈਲੋ ਚਲੋ ਇਹ ਬਿਲਕੁਲ ਦੇਖੋ ਹੁਣ ਕੋਸ਼ਿਸ਼ ਹੈ ਔਰ ਫੁਲਕਾ ਸਾਹਿਬ ਵੀ ਅਸੀਂ ਉਹਨਾਂ ਦੇ ਕੋਲੋਂ ਅਗਰ ਕੋਸ਼ਿਸ਼ ਕਰੀਏ ਜੇ ਅੱਜ ਦੇ ਮੌਜੂਦਾ ਕੇਸ ਦੇ ਅਗਰ ਪਤਾ ਕਰਕੇ ਦਰਸ਼ਕਾਂ ਨੂੰ ਦੱਸ ਸਕੀਏ ਤੇ ਬਹੁਤ ਬਹੁਤ ਧੰਨਵਾਦ ਹੈਲੋ ਫੁਲਕਾ ਸਾਹਿਬ ਹਾਂਜੀ ਸੋਰੀ ਐਕਚੁਅਲੀ ਉਹ ਕਾਨਫਰੰਸ ਨਹੀਂ ਮਿਲ ਰਹੀ ਸੋ ਸਾਡੀ ਬੇਨਤੀ ਹੈ ਕਿ ਜੋ ਹੁਣ ਮੌਜੂਦਾ ਕੇਸ ਕਿਹੜੀ ਸਥਿਤੀ 'ਚ ਹੈ ਅਤੇ ਅਸੀਂ ਕਿੱਥੇ ਤੱਕ ਆਸ ਕਰਦੇ ਹਾਂ ਇਨਸਾਫ ਦੀ ਜੇ ਅਗਰ ਆਪ ਜੀ ਸਾਨੂੰ ਦੱਸ ਸਕੋ ਜਿਵੇਂ ਹਾਈ ਕੋਰਟ ਦੇ 35 ਕੇਸ ਇੱਕੋ ਦਿਨ ਲੱਗੇ ਔਰ ਜਿਸ ਤਰੀਕੇ ਦੇ ਨਾਲ ਜੋ ਹਾਈ ਕੋਰਟ ਨੇ ਰਿਮਾਰਕਸ ਦਿੱਤੇ ਤੁਸੀਂ ਕੋਰਟ ਦੇ ਵਿੱਚ ਸੀ ਅਤੇ ਹੁਣ ਕੀ ਪੋਜੀਸ਼ਨ ਹੈ ਹੁਣ ਕੁਛ ਤਾਂ ਜਿਹੜੇ ਨੀਚੇ ਕੇਸ ਪੈਂਡਿੰਗ ਪਏ ਨੇ ਉਹ ਟਾਈਟਲ ਵਾਲਾ ਕੇਸ ਤਾਂ ਤੁਹਾਨੂੰ ਪਤਾ ਉਹਦੇ ਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਸੀ ਔਰ ਉਹ ਅਜੇ ਤੱਕ ਕੋਰਟ ਨੇ ਕਲੀਨ ਚਿੱਟ ਐਕਸੈਪਟ ਨਹੀਂ ਕੀਤੀ ਔਰ ਉਹ ਕੇਸ ਪੈਂਡਿੰਗ ਔਰ 10 ਫਰਵਰੀ ਨੂੰ ਜੀ ਲੱਗਿਆ ਹੋਇਆ ਜੀ ਜੀ ਤੇ ਦੂਸਰੇ ਜਿਹੜੇ ਨਵੇਂ ਹੁਣ ਸੱਜਣ ਕੁਮਾਰ ਦੇ ਅਗੇਂਸਟ ਨਵੇਂ ਕੇਸ ਨੇ ਉਹਨਾਂ ਵਿੱਚ ਚਾਰਜਸ਼ੀਟ ਅਗਲੇ 3-4 ਦਿਨ ਦੇ ਵਿੱਚ ਫਾਈਲ ਹੋਣ ਵਾਲੀ ਹੈ ਠੀਕ ਹੈ ਹੁਣ ਉਹ ਬੜੇ ਬੜਾ ਇਸ ਟਾਈਮ ਮਟੀਰੀਅਲ ਫੇਸ ਦੇ ਉਹਨਾਂ ਕੇਸਾਂ ਦਾ ਜੀ ਕਿਉਂਕਿ ਹੁਣ ਜਦੋਂ ਚਾਰਜਸ਼ੀਟ ਫਾਈਲ ਹੋਏਗੀ ਉਸ ਤੋਂ ਬਾਅਦ ਸੱਜਣ ਕੁਮਾਰ ਆਪਣੀ ਬੇਲ ਵਾਸਤੇ ਜਾਏਗਾ ਉਹ ਹੁਣ ਉਹਦੀ ਬੇਲ ਨੂੰ ਅਪੋਜ਼ ਕਰਨਾ ਔਰ ਇਸ ਔਰ ਬੜਾ ਇਸ ਟਾਈਮ ਕੋਸ਼ਿਸ਼ ਨਹੀਂ ਕਰਦਾ ਮੈਂ ਤੁਹਾਡੀ ਗੱਲ ਸੁਣਾਗਾ ਜੀ ਤੁਸੀਂ ਆਪਣੀ ਗੱਲ ਦਰਸ਼ਕਾਂ ਨੂੰ ਦੱਸ ਸਕੋ ਹਾਂਜੀ ਦੱਸ ਰਹੇ ਸੀ ਤੁਸੀਂ ਕੇਸ ਦੀ ਸਥਿਤੀ ਦੇ ਉੱਤੇ ਹਾਂ ਤੇ ਹੁਣ ਉਹ ਸੱਜਣ ਕੁਮਾਰ ਵਾਲੇ ਕੇਸ ਜਿਹੜੇ ਹੁਣ ਸ਼ੁਰੂ ਹੋਣੇ ਆ ਉਹਨਾਂ ਦੇ ਵਿੱਚ ਬੜਾ ਹੀ ਮਟੀਰੀਅਲ ਫੇਸ ਹੁਣ ਹੋਏਗਾ ਸ਼ੁਰੂ ਦੇ ਵਿੱਚ ਜਦੋਂ ਕਿ ਉਹ ਬੇਲ ਵਾਸਤੇ ਅਪਲਾਈ ਕਰੇਗਾ ਔਰ ਅਸੀਂ ਬੇਲ ਨੂੰ ਅਪੋਜ਼ ਕਰਾਂਗੇ ਜੀ ਔਰ ਨਾਲ ਨਾਲ ਹੀ ਜਿਹੜਾ ਦੂਜੇ ਕੇਸ ਨੇ ਪੈਂਡਿੰਗ ਪਏ ਜੀ ਇਸ ਟਾਈਮ ਨੀਚੇ ਵਾਲੇ ਲੋਅਰ ਕੋਰਟ ਦੇ ਵਿੱਚ ਤਾਂ 4-5 ਕੇਸ ਹੀ ਨੇ ਜੋ ਕਿ ਟ੍ਰਾਇਲ ਸਟੇਜ ਦੇ ਉੱਤੇ ਪੈਂਡਿੰਗ ਹੋਰ ਪਏ ਨੇ ਜੀ ਔਰ ਜ਼ਿਆਦਾਤਰ ਕੇਸ ਜਿਹੜੇ ਪੈਂਡਿੰਗ ਪਏ ਨੇ ਉਹ ਅਪੀਲੇਟ ਸਟੇਜ ਦੇ ਉੱਤੇ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਏ ਨੇ ਜੀ ਉਹ ਜਿੰਨਾ ਕੁਛ ਲੋਕਾਂ ਨੂੰ ਸਜ਼ਾ ਹੋਈ ਹੈ ਜਿਹੜੇ 35 ਕੇਸ ਸੀਗੇ ਉਹਨਾਂ ਵਿੱਚ 33 ਕੇਸ ਸੀਗੇ ਜਿਹੜੇ ਕਿ ਉਹਨਾਂ ਨੂੰ ਤਰੋਪੁਰੀ ਤੋਂ ਅਰੈਸਟ ਕੀਤਾ ਸੀ ਤੇ ਉਹਦੇ ਵਿੱਚ ਕਰਫਿਊ ਦੀ ਵਾਇਲੇਸ਼ਨ ਤੇ ਘਰਾਂ ਦੀ ਲੁੱਟਮਾਰ ਕਰਨ ਦੇ ਵਿੱਚ ਉਹਨਾਂ ਨੂੰ ਇੱਕ ਤਰ੍ਹਾਂ ਦਾ ਬੜਾ ਇੰਪੋਰਟੈਂਟ ਕੇਸ ਹੈ
ਕਿਉਂਕਿ ਉਹ ਜਿਹੜੀ ਟਿੰਗਰਾ ਨੇ ਜੱਜਮੈਂਟ ਲਿਖੀ ਹੈ ਉਹਨੇ ਬੜੀ ਡਿਟੇਲ ਔਰ ਬੜੀ ਅੱਛੀ ਜੱਜਮੈਂਟ ਲਿਖੀ ਹੈ ਜੀ ਔਰ ਇਸ ਜੱਜਮੈਂਟ ਨੂੰ ਅੱਗੇ ਅਪਹੋਲਡ ਕਰਾਉਣਾ ਜੀ ਉਹ ਸਾਡੇ ਲਈ ਬਹੁਤ ਬਹੁਤ ਜ਼ਰੂਰੀ ਹੈ ਜੀ ਤੇ ਇਸ ਦੇ ਇਲਾਵਾ ਕੋਈ ਪੋਲੀਟੀਕਲ ਰਿਸਪੋਨਸਿਬਿਲਿਟੀ ਵੀ ਫਿਕਸ ਕੀਤੀ ਜਾਏਗੀ ਨਹੀਂ ਇਹਨਾਂ ਕੇਸਾਂ ਵਿੱਚ ਪੋਲੀਟੀਕਲ ਰਿਸਪੋਨਸਿਬਿਲਿਟੀ ਨਹੀਂ ਅਦਰਵਾਈਜ਼ ਸੱਜਣ ਕੁਮਾਰ ਦਾ ਦੂਜਾ ਦੋ ਕੇਸ ਸੀ ਉਹ ਸੱਜਣ ਕੁਮਾਰ ਦੇ ਕੇਸ ਨੇ ਹਾਂਜੀ ਔਰ ਜੋ ਸੱਜਣ ਕੁਮਾਰ ਦਾ ਅਗੇਂਸਟ ਕੇਸ ਰਜਿਸਟਰ ਹੋਇਆ ਸੀ 1990 ਵਿਚ ਤੇ ਉਹ ਉਹਦੇ ਵਿੱਚ 1995 ਵਿੱਚ ਉਹਦੇ ਚ ਚਾਰਜਸ਼ੀਟ ਫਾਈਲ ਹੋਈ ਸੀ ਉਹਦੇ ਵਿੱਚ 2002 ਚ ਉਹਨੂੰ ਸੱਜਣ ਕੁਮਾਰ ਨੂੰ ਅਕੁੱਟ ਕੀਤਾ ਗਿਆ ਕਿਉਂਕਿ ਉਹਦੇ ਵਿੱਚ ਵੀ ਸਾਡੇ ਇੱਕ ਗੁਰਦੁਆਰਾ ਕਮੇਟੀ ਦਾ ਮੈਂਬਰ ਸੀ ਉਹਨੇ ਬੜਾ ਗਲਤ ਰੋਲ ਪਲੇ ਕੀਤਾ ਕੌਣ ਸੀਗੇ ਜੀ ਕਿਹੜੇ ਸੀਗੇ ਉਹ ਹੁਣ ਤੁਹਾਨੂੰ ਵੀ ਪਤਾ ਗਿਆ ਤੁਸੀਂ ਮੇਰੀ ਕਿਤਾਬ ਚ ਨਾਮ ਪੜ੍ਹ ਦੇਣਾ ਸਾਰਿਆਂ ਦੇ ਨਾਮ ਲਿਖੇ ਹੋਏ ਆ ਚਲ ਔਰ ਉਹਨਾਂ ਨੇ ਜਾ ਕੇ ਗਵਾਹਾਂ ਨੂੰ ਮੁਕਰਾਇਆ ਜੀ ਔਰ ਉਹਦੇ ਵਿੱਚ ਫਿਰ ਵੀ ਤਿੰਨ ਗਵਾਹ ਸਰਕਾਰੀ ਸ਼ਹਿ ਤੇ ਜ਼ੁਲਮ ਤਸ਼ੱਦਦ ਦਾ ਮੁਕਾਬਲਾ ਕਰਨਾ ਪਿਆ ਉਹ ਸਹਿਣਾ ਪਿਆ ਪਰ ਦੂਜੇ ਪਾਸੇ ਜਿਹੜਾ ਅਤ ਦੁਖਦਾਈ ਪਹਿਲੂ ਕਦੀ ਨਜ਼ਰ ਆਉਂਦਾ ਉਹ ਜਿਹੜੇ 1984 ਦੇ ਪੀੜਿਤ ਹਨ ਕਦੀ ਤਾਂ ਉਹ ਪੰਜਾਬ ਸਰਕਾਰ ਦੇ ਅਗੇਂਸਟ ਮੁਜ਼ਾਹਰਾ ਕਰਦੇ ਹਨ ਤੇ ਹੁਣ ਖਬਰ ਆਈ ਕਿ ਉਹ ਪੀੜਿਤ ਸਿਰਫ ਅਖੰਡ ਪਾਠ ਸਾਹਿਬ ਰਖਾਉਣ ਲਈ ਦਿੱਲੀ ਗੁਰਦੁਆਰਾ ਕਮੇਟੀ ਕੋਲ ਉਹਨਾਂ ਨੇ ਅਖੰਡ ਪਾਠ ਬੁੱਕ ਕੀਤੇ ਉਹ ਵੀ ਉਹਨਾਂ ਦੇ ਕੈਂਸਲ ਕਰ ਦਿੱਤੇ ਗਏ ਇਹ ਐਸਾ ਕਿਉਂ ਹੁੰਦਾ ਹੈ ਦੇਖੋ ਇਹਨੂੰ ਤਾਂ ਜਿਹੜੀਆਂ ਵੀ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਇਹਨਾਂ ਨੇ ਸਾਹਮਣੇ ਬਿਨਾਂ ਪੋਲੀਟੀਕਲ ਤੋਂ ਅੱਗੇ ਹੋਰ ਕੁਛ ਨਹੀਂ ਵਰਤਿਆ ਜੀ ਤੁਸੀਂ SGPC ਲੈ ਲਓ ਤੇ ਜੋ DGPC ਲੈ ਲਓ ਆਈ ਐਮ ਸੌਰੀ ਟੂ ਸੇ ਜੀ ਇਹ ਸਿਰਫ ਇਸ ਇਸ਼ੂ ਨੂੰ ਪੋਲੀਟੀਕਲੀ ਵਰਤਣ ਤੱਕ ਤੱਕ ਨੇ ਹੁਣ ਜਦੋਂ ਇੰਨੇ ਅਹਿਮ ਸਟੇਜ ਦੇ ਉੱਤੇ ਕੇਸ ਆ ਗਿਆ ਇਸ ਟਾਈਮ ਵੀ ਮਤਲਬ ਕਿ ਇਹ ਇਕੱਠੇ ਹੋ ਕੇ ਨਹੀਂ ਕੰਮ ਕਰ ਸਕਦੇ ਇਕੱਠੇ ਉਹਨਾਂ ਦਾ ਛੱਡੋ ਜੀ SGPC ਨੇ ਆਪਣੀ ਬੋਡੀ ਬਣਾ ਤੀ ਉਹ ਆਪਣੀ ਬੋਡੀ ਬਣਾ ਕੇ ਆਪਣਾ ਕੰਮ ਕਰਨ ਨੂੰ ਫਿਰਦੇ ਆ ਉਧਰੋਂ ਉਹ ਦਿੱਲੀ ਕਮੇਟੀ ਆਪਣੇ ਆਪਣੇ ਪੀਨ ਬਜਾਈ ਜਾਂਦੀ ਆ ਔਰ SGPC ਨੇ ਜਿਹੜੀ ਕਮੇਟੀ ਬਣਾਈ ਉਹ ਜਿਹੜੀ ਉਹ ਬੰਦੇ ਉਹਨਾਂ ਨੇ ਫੰਡ ਕਰਕੇ ਭੇਜੇ ਆ ਉਹ ਜਿਹੜੀ ਸਾਡੀ ਟੀਮ ਆ ਉਹਨੂੰ ਸਪੋਰਟ ਕਰਨ ਦੀ ਬਜਾਏ ਰੂਬਰੂ ਹੋਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਹੈ ਜਸ ਪੰਜਾਬੀ ਅਦਾਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਬਹੁਤ ਮਿਹਰਬਾਨੀ ਸੋ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਅੱਜ ਜਸ ਵਨ ਜਸ ਪੰਜਾਬੀ ਦਾ ਨਵਾਂ ਚੈਨਲ ਜਸ ਵਨ ਵੀ ਅੱਜ ਤੋਂ ਲਾਂਚ ਹੋਇਆ ਹੈ 581 ਦੇ ਉੱਤੇ ਜਿਸ ਲਈ ਆਪ ਸਭ ਵਧਾਈ ਦੇ ਪਾਤਰ ਹੋ ਔਰ ਇਹ ਜੋ ਪ੍ਰੋਗਰਾਮ ਜਿਹੜੀ ਦੁੱਖ ਦੀ ਰੱਗ ਸੀ ਜਿਸ ਦੇ ਵਿੱਚ ਸਰਦਾਰ HS ਫੂਲਕਾ ਨੇ ਇਤਿਹਾਸਕ ਦਸਤਾਵੇਜ਼ਾਂ ਦਾ ਜ਼ਿਕਰ ਕੀਤਾ ਔਰ ਉਹ ਜਿਹੜੇ ਤੱਥ ਜਿਹੜੇ ਅਦਰਵਾਈਜ਼ ਨਹੀਂ ਸੀ ਸਾਹਮਣੇ ਆ ਸਕਦੇ ਉਹਨਾਂ ਨੇ ਦਰਸ਼ਕਾਂ ਦੇ ਸਾਹਮਣੇ ਰੂਬਰੂ ਕੀਤੇ ਹਨ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਆਪ ਸਭ ਦਾ ਧੰਨਵਾਦ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਆਪ ਆਪਣੇ ਵਿਚਾਰ ਸਾਨੂੰ ਅਫਸੋਸ ਹੈ ਕਿ ਆਪ ਦੀ ਗੱਲ ਡਾਇਰੈਕਟ ਫੂਲਕਾ ਸਾਹਿਬ ਨਾਲ ਨਹੀਂ ਹੋ ਸਕੀ ਪਰ ਤੁਸੀਂ ਸਾਨੂੰ info@jaspunjabi.com ਜਾਂ lamba@jaspunjabi.com 'ਤੇ ਲਿਖ ਕੇ ਜ਼ਰੂਰ ਭੇਜੋ ਉਹ ਆਪ ਦੇ ਵਿਚਾਰ ਸਵਾਲ ਜਾਂ ਜੋ ਵੀ ਹਨ ਉਹ ਅਸੀਂ ਫੂਲਕਾ ਸਾਹਿਬ ਨੂੰ ਫਾਰਵਰਡ ਕਰਾਂਗੇ ਤਾਂ ਕਿ ਜਿਵੇਂ ਉਹਨਾਂ ਨੇ ਕਿਹਾ ਕਿ ਹੋਰ ਵੀ ਉਹ ਪ੍ਰੋਗਰਾਮ ਇਸ ਸੀਰੀਜ਼ ਦੇ ਕਰਨਾ ਚਾਹੁੰਦੇ ਹਨ ਸੋ ਬਹੁਤ ਬਹੁਤ ਧੰਨਵਾਦ ਸ਼ੁਕਰੀਆ